लो जी, सरकार ने खोलते जे पत्ते। 1 तरीक की बहस नू लैके टर्म एंड कंडीशन हो गई फाइनल। कौन आएगा, किनू नहीं आउण दिता जाएगा, किने बहस में शामिल होना है, ये सारे सवाल बड़े दिलचस्प ने, रौचक ने। इन्हां ते चलदे आ हुण। इस बहस दे विच तत्थ की होणगे ते विरोध की भावना दे विच एक दूजे नाल किस हद तक तलखी बनूगी, की टोन सैट होगी, किन्ना एक हमलावरता होगी जां किन्नी एक पोलाइटनैस होगी, ये सारे सवाल एड्रैस करदे आ। प्रोफेसर निर्मल सिंह जौड़ा, मैनू याद है साढ़े दूरदर्शन के प्रोग्राम्स के शुरू होए सीगे, और एक प्रोग्राम अज का मसला हुंदा सी शाम का, असी कठिया करते हुंदे सी, लेकिन जाखड़ साहब ने बड़ा तिखा हमला उन्हां दी चोण ते बोलिया है। दूजा मुद्दा, पंजाब दे गवर्नर प्रोएक्टिव ज्यादा ने, डेमोक्रेटिक सैटअप दे विच गवर्नर दी भूमिका सीमित है, लेकिन जेकर कोई इस तरह की पोस्ट, इस तरह का अहुदा अपने आप नूं चुने हुए लोगों वांग पेश करे तो उत्ते इतराज भी आने लग पैंदा। उन्हां दी जिहड़ी लेटेस्ट चिट्ठी है, हालांकि वह मीनिंगफुल है, मोहाली दे एमएलए दे उत्ते सीधा निशाना है, और बहुत सारे उन्होंने इहदे विच रेफरेंस दिते हुए आ, केंद्रीय नजरिए तो लैके वातावरण के नजरिए तक काफ़ी ये औखा जिहा मामला है। मोहाली के आस पास जिन्नियां भी इनवैसटमेंट्स ने, मोहाली के आस पास अफसरां तो लैके पॉलिटिशन, एक जाल विशिया होया, बड़ा पैसा खिल रहा, वो साडे पंजाब का पैसा है, तो पंजाबियों का ही एक तरह नाल खिल रहा बहुत होया। सो रौले ये भी ने। आप तीजी खबर से चलेंगे, परमहंस सिंह बंटी रोमाणा, उन्हां दी गिरफ्तारी है, और गिरफ्तारी हुई है, उस तो बाद काफ़ी उत्थे हो हल्ला भी है, SSP दफ्तर के बाहर लोग काफ़ी शामिल हुए ने अकाली दल वाले। क्यों गिरफ्तारी हुई है, आखिर हरेक मामले च सरकार नूं पुलिस की लोड़ पै रही है, कि बंटी रोमाणा जिम्मेवार ने, उन्होंने की किया की नहीं किया, इन सारिया गलों के उत्ते भी चलते हैं। काफ़ी नाजुक मामले आ, सेंसिटिव मामले आ। सरदार हमीर सिंह जी, सरदार जगतार सिंह जी, सीनियर जर्नलिस्ट मेरे नाल, मैं माफ़ी चाहुंदा है कि मैं रस्मी जाण पछाण तो बिना ही अगे तुर पिया, लेकिन असी हुण शुरुआत करदे हां। सरदार हमीर सिंह जी ने नज़र बनाई हुई 1 तरीक वाली, 27 तरीक वाली जिहड़ी बहस आ, डिबेट्स ने उन्हां दे उत्ते। तो मैं सरदार हमीर सिंह जी, जदों भगवंत मान बतौर मुख्यमंत्री एक ट्वीट करके सोशल मीडिया पोस्ट राही जानकारी देंदे पंजाबियों नूं कि 12 बजे इकट्ठे होवांगे, तो 30-30 मिनट सारियां नूं मिलणगे बहस दे विच, सारियां पार्टियां नूं जिन्हां ने राज कीता कदे भी पंजाब दे विच, वो पार्टियां दे नुमाइंदे जिहड़े बुलाए जाणगे वो अपना पक्ष रख सकदे ने। हुण इह वी एक बहस आ कि राज किन्ने कीता, राज दे विच तां फिर कामरेड भी आउंदे आ, जे असीं बसपा नूं पासे रख दईए, कम्युनिस्ट पार्टियां भी कॉल कीतियां गईआं जी। इह सारे मामले सिर्फ अकाली, भाजपा, कांग्रेस ते आम आदमी पार्टी, जे इत्थों तक सीमित गल हो जांदी आ, मैनूं लगदा इह थोड़ा थोड़ा जिहा विस्तार भी हुंदा ते चंगा सीगा। मैं तुहाडे तों समझणा चाहूंगा सारे वर्तारे नूं। ते काफी दिनां तों इक गल इह चल ही रही है, पहलां तां इक अनाउंसमेंट कीती जिहनूं पार्टियां समझदियां ने, जिहड़ियां विरोधी पार्टियां ने कहा कि बहस नहीं है, ये संवाद नहीं है, चैलेंज है, ये चुनौती है, चीफ मिनिस्टर दे रहे ने। चुनौती का मतलब यह है कि मैं तुहाडी कल्ली कल्लियां दी दसूंगा, पोल खोलूंगा कि तुसीं पंजाब लई की कीता, पंजाब दा पट्ठा किवें बिठाया, मेरे कोल सारा कुछ डेटा, तथ ते दलीलां दे नाल मैं पूरी तरह आऊंगा उस दिन, ते तुसीं भी आयो, तुहानूं भी मौका दऊंगा अपनी गल कहण दा। और फिर चलते चलते किहो जिहा होएगा माहौल, की होएगा, पहला टैगोर थिएटर वो कैंसल हो गया, टैगोर थिएटर ते भी काफ़ी ज़्यादा इतराज होए, क्यों तो जी आर्ट ते कला का मामला है, ड्रामे का मामला है, नौटंकी का मामला है, सियासत सीरीयस होंदी है, सीरीयस जगह किसी आपसदारी दे विच गलबात करनी होंदी है। पर हुण लगता है, हुण चीफ मिनिस्टर ने ट्वीट करके उदा कुछ थोड़ा जा खाका देता है भी की है, किनू बुलाया, किवें चारा पार्टियां नूं मैं क्यों बुलाया, किहो जिहा टाइम होएगा, कौन कंपेयर करेगा, की गल होएगी, वो सारी समुचे पंजाबियों नूं सद्दा दिता है। वैसे तो ऑडिटोरियम तो सारा 1200 सीटा आना, जो समुचे पंजाबी की जे PAU के विद्यार्थी बैठ जाए, मेरे ख्याल उन्होंने चो भी अद्धा तो बंद न बहर खड़ना पैदा है, तो वह एक अलग गल है कि चलो एक रिटोरिक होंगे जिद कह दें कि सारे पंजाब सद्दा उस मामले के आओ। हूँ उन्होंने ये कहा कि मैं जिहड़िया पार्टियां सत्ता च रही उन्होंने बुलाया, उन्होंने बुला के हर पार्टी 30 मिनट दिते जाएंगे प्रैक्टिकली, मतलब जिन्हों का वो नाँ लेंदे ने, वो 3 होर पार्टियां बुलाया अपने तो बिना, आप तो सरकार च ने, आम आदमी पार्टी के चीफ मिनिस्टर ने, और उन्होंने बुलाया कांग्रेस नू, BJP नू, ते
ਸ਼੍ਰੋਮਣੀ ਅਕਾਲੀ ਦਲ ਨੂੰ ਤੇ ਤਿੰਨਾਂ ਨੂੰ 30-30 ਮਿੰਟ ਦੇਣਗੇ ਤੇ ਇਹਦੇ ਚ ਨਿਰਮਲ ਜੌੜਾ ਜਿਹੜੇ ਨੇ ਉਹ ਕਹਿੰਦੇ ਨੇ ਵਿੱਚ ਮੀਡੀਏਟ ਕਰਨਗੇ, ਬਹਿਸ ਕਰਵਾਉਣਗੇ ਜਾਂ ਗੱਲ ਕਰਨਗੇ ਉਸ ਪੱਧਰ ਦੇ ਉੱਤੇ। ਤੇ ਅਜੇ ਇਹ ਤਾਂ ਨਹੀਂ ਦੱਸਿਆ ਤਰਤੀਬ ਕਿ ਕਿਹਨੂੰ ਪਹਿਲਾਂ ਬੁਲਾਇਆ ਜਾਏਗਾ, ਕਿਹਨੂੰ ਬਾਅਦ ਚ ਬੁਲਾਇਆ ਜਾਏਗਾ, ਚੀਫ ਮਿਨਿਸਟਰ ਪਹਿਲਾਂ ਬੋਲਣਗੇ ਜਾਂ ਲਾਸਟ ਚ ਬੋਲਣਗੇ ਜਾਂ ਕੀ ਕਰਨਗੇ, ਪਰ ਇੱਕ ਇੰਨੀ ਗੱਲ ਜ਼ਰੂਰ ਉਸ ਮਾਮਲੇ ਦੇ ਵਿੱਚ ਹੋਈ ਹੈ। 12 ਵਜੇ ਸ਼ੁਰੂ ਹੋਏਗਾ, 12 ਤੋਂ ਆਨ ਵਰਡ ਮਤਲਬ ਉਹਨਾਂ ਨੂੰ ਦੇਖ ਕੇ ਟੋਟਲ ਟਾਈਮ ਇਹ ਗੱਲ ਕੀਤੀ ਗਈ ਹੈ। ਹੁਣ ਇਹਦੇ ਤੇ ਵੀ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਨੇ। ਸਭ ਤੋਂ ਪਹਿਲਾਂ ਤਾਂ ਸੁਨੀਲ ਜਾਖੜ ਨੇ ਹੀ ਇਹ ਕਿਹਾ ਸੀ ਕਿ ਮੈਂ ਜਾਊਂਗਾ, ਚਾਹੇ ਨੌਟੰਕੀ ਵੀ ਹੋਵੇ ਉੱਥੇ ਜਾਣਾ ਅਤੇ ਹੁਣ ਵੀ ਜਾਣਾ। ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇੱਕ ਤਾਂ ਉਹਨਾਂ ਨੇ ਇਹ ਕਿਹਾ, ਪੰਜਾਬੀਆਂ ਨੂੰ ਇੱਕ ਨੰਬਰ ਜਾਰੀ ਕੀਤਾ ਹੈ ਕਿ ਮੁੱਦੇ ਕਿਹੜੇ ਉਠਾਏ ਜਾਣ ਉਹ ਸਾਨੂੰ ਭੇਜੋ ਤੁਸੀਂ ਲਿਖ ਕੇ, ਪੰਜਾਬ ਦੇ ਕਿਹੜੇ ਮੁੱਦੇ ਹੋਣੇ ਚਾਹੀਦੇ ਨੇ ਕਿਹੜੇ ਨਹੀਂ। ਇਹਦਾ ਮਤਲਬ ਉਸ ਬਹਿਸ ਦੇ ਵਿੱਚ ਕਿਹੜੇ ਮੁੱਦੇ ਉਠਾਉਣੇ ਨੇ ਇਹ ਅਜੇ ਜਾਖੜ ਸਾਹਿਬ ਨੇ ਵੀ ਨਹੀਂ ਤੈਅ ਕੀਤਾ, ਆਪਣੀ ਤਿਆਰੀ ਨਹੀਂ ਕੀਤੀ ਫਿਲਹਾਲ ਕਿ ਆਹ ਬੇਸਿਕ ਮੁੱਦੇ ਬਣਦੇ ਨੇ ਪੰਜਾਬ ਦੇ ਤੇ ਮੈਂ ਇਹ ਉਠਾਊਂਗਾ ਜਾ ਕੇ ਇਸ ਲੈਵਲ ਤੇ। ਇਸ ਬਹਿਸ ਦੇ ਵਿੱਚ ਵੀ ਕੋਈ ਨਿਰਧਾਰਿਤ ਮੁੱਦਾ ਨਹੀਂ ਹੈ ਤੈਅ ਕੀਤਾ ਕੌਣ ਹੈ। ਉਹ ਕਹਿੰਦੇ ਇਹਦਾ ਨਾਂ ਹੋਏਗਾ ਮੈਂ ਪੰਜਾਬ ਬੋਲਦਾ ਹਾਂ ਤੇ ਪੰਜਾਬ ਦੇ ਬਾਰੇ ਦੇ ਵਿੱਚ ਹੀ ਸਾਰੀਆਂ ਗੱਲਾਂ ਹੋਣਗੀਆਂ। ਹੁਣ 30 ਮਿੰਟ ਚ ਸਮੁੱਚੇ ਪੰਜਾਬ ਦੇ ਬਾਰੇ ਚ, ਪੰਜਾਬ ਮੈਂ ਬੋਲਦਾ ਹਾਂ ਉਹਦੇ ਬਾਰੇ ਚ ਕਿਹੜੀਆਂ ਕਿਹੜੀਆਂ ਗੱਲਾਂ ਹੋਣਗੀਆਂ, ਕੀ ਹੋਣਗੀਆਂ ਪਤਾ ਨਹੀਂ। ਪਰ ਜਾਖੜ ਉਹਨਾਂ ਨੇ ਇਹ ਕਿਹਾ ਕਿ ਭਗਵੰਤ ਮਾਨ ਉਹਨਾਂ ਤੇ ਇੱਕ ਮਤਲਬ ਟਿੱਪਣੀ ਕੀਤੀ ਹੈ ਉਹਨਾਂ ਦੇ ਅਖਬਾਰ ਦੇ ਕਿ ਵਾਰ ਵਾਰ ਭਗਵੰਤ ਮਾਨ ਦਾ ਜਿਹੜਾ ਦੋਸਤਾਂ ਦਾ ਸਰਕਲ ਹੈ ਅਜੇ ਉਹ ਪੁਰਾਣਾ ਹੀ ਹੈ, ਹਜੇ ਉਹ ਪੋਲੀਟਿਕਸ ਚ ਆਏ ਨੀ, ਪੋਲੀਟੀਸ਼ਨ ਬਣੇ ਨੀ ਉਸ ਪੱਧਰ ਦੇ ਉੱਤੇ ਲੱਗਦਾ, ਕਿਉਂਕਿ ਜਿਹੜੀ ਵੀ ਗੱਲ ਉਹ ਉੱਥੋਂ ਹੀ ਕਰਦੇ ਨੇ। ਹੁਣ ਕਹਿੰਦੇ ਜਿਹੜੇ ਸੰਚਾਲਕ ਲੱਭੇ ਨੇ, ਮੈਂ ਕਹਿੰਦੇ 3 ਬੰਦਿਆਂ ਦਾ ਨਾਂ ਦਿੱਤਾ ਸੀਗਾ ਉਹ ਤੇ ਕਿਸੇ ਨੂੰ ਇਤਰਾਜ਼ ਨਹੀਂ ਸੀ, ਹਾਲਾਂਕਿ ਹੋ ਸਕਦਾ ਜੇ ਉਹ ਮੰਨ ਲੈਂਦੇ ਉਹ ਤੇ ਵੀ ਇਤਰਾਜ਼ ਹੁੰਦਾ ਕਿਸੇ ਨੂੰ, ਕਹਿ ਨਹੀਂ ਸਕਦੇ ਕਿ ਇਤਰਾਜ਼ ਨਹੀਂ ਹੈ, ਇਤਰਾਜ਼ ਕਿਸੇ ਵੀ ਬੰਦੇ ਤੇ ਹੋ ਸਕਦਾ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਤਾਂ ਜੀ ਬੰਦੇ ਕਲਚਰਲ ਮਾਮਲੇ ਚ ਨੇ, ਡਰਾਮੇ ਦੇ ਮਾਮਲੇ ਚ ਨੇ, ਖਾਸ ਤੌਰ ਤੇ ਮਿਸ ਪੰਜਾਬਣ ਜਿਹੜੇ ਸ਼ੋ ਕਰਾਏ ਜਾਂਦੇ ਨੇ ਉਹਨਾਂ ਦੀ ਭੂਮਿਕਾ ਚ ਉਹ ਹੁੰਦੇ ਨੇ। ਮੈਂ ਮਿਸ ਪੰਜਾਬਣ ਦੇ ਦਾ ਸੰਚਾਲਕ ਜਾਂ ਉਹ ਜੀ ਡਿਬੇਟ ਚ ਨਹੀਂ ਫਿੱਟ ਹਾਂ ਬੰਦਾ ਹਾਂ, ਮੈਂ ਸੀਰੀਅਸ ਪੋਲੀਟੀਕਲੀ ਡਿਬੇਟ ਕਰਨ ਦੀ ਗੱਲ ਕਰਦਾ। ਤੁਹਾਡੇ ਕੋਲ ਐਕਸ ਵਾਈਸ ਚਾਂਸਲਰ ਸੀਗੇ, ਹੋਰ ਬਹੁਤ ਕ੍ਰੈਡੀਬਲ ਬੰਦੇ ਸੀਗੇ, ਜਿਹੜਾ ਸਾਰੀਆਂ ਧਿਰਾਂ ਨੂੰ ਮਨਜ਼ੂਰ ਹੁੰਦੇ ਉਹਨੂੰ ਬਣਾਉਣਾ ਚਾਹੀਦਾ ਸੀ। ਮਤਲਬ ਇੱਕ ਤਰੀਕੇ ਦੇ ਨਾਲ ਚੀਫ ਮਿਨਿਸਟਰ ਦੀ ਜਿਹੜੀ ਚੋਣ ਹੈ ਇਸ ਮਾਮਲੇ ਦੇ ਵਿੱਚ ਕੰਪੀਰੀਅਰ ਦੀ, ਉਹਨਾਂ ਨੂੰ ਨੇ ਉੱਥੇ ਇਤਰਾਜ਼ ਇੱਕ ਲੈਵਲ ਦਾ ਕੀਤਾ। ਬਾਕੀ ਮੁੱਦਿਆਂ ਦਾ ਨਿਸ਼ਾਨਦੇਹੀ ਨਾ ਕਰਨਾ ਇਹ ਵੀ ਆਪਦੇ ਆਪ ਦੇ ਵਿੱਚ ਇੱਕ ਖਲਾਅ ਦੇ ਵਿੱਚ ਹੈਗਾ। ਜਿਹੜੀਆਂ ਧਿਰਾਂ ਮੰਗ ਕਰ ਰਹੀਆਂ ਨੇ ਕਿ ਸਾਨੂੰ ਕਿਉਂ ਨਹੀਂ ਸੱਦਿਆ ਗਿਆ, ਜਿਵੇਂ BSP ਮੰਗ ਕਰ ਰਹੀ ਹੈ, ਉਹਨਾਂ ਨੇ ਲੌਜਿਕ ਦੇ ਕੇ ਕਹਿਤਾ ਜੀ ਵੀ ਤੁਹਾਡਾ ਨਹੀਂ ਸੱਤਾ ਚੜਿਆ। ਹਾਲਾਂਕਿ ਉਹ ਵਿਧਾਨ ਸਭਾ ਚ ਰਹੀਆਂ ਨੇ, ਇੱਕ ਵਾਰ 9 MLA ਰਹੇ, ਫਿਰ ਕਦੇ 2, ਕਦੇ 1, ਕਦੇ 1, ਐਤਕੀ ਵੀ 1 MLA ਹੈਗਾ, ਤੇ ਉਹਨੂੰ ਤੁਸੀਂ ਐਂ ਬਾਹਰ ਨਹੀਂ ਕਰ ਸਕਦੇ ਕਿ ਜੇਕਰ ਇਲੈਕਟਡ ਰੀਪ੍ਰਜੈਂਟੇਸ਼ਨ ਤੁਹਾਡੇ ਹੈ ਇਸ ਲੈਵਲ ਤੇ। ਸਿਮਰਜੀਤ ਮਾਨ ਹੋਣੀ ਨੇ ਉਹ MP ਹੈਗੇ ਨੇ ਇੱਥੋਂ, ਜੇ ਤੁਸੀਂ ਇਲੈਕਟਡ ਰੀਪ੍ਰਜੈਂਟੇਟਿਵ ਦੇ ਤੌਰ ਤੇ ਹੀ ਗੱਲ ਕਰਦੇ ਹੋ। ਤੇ ਇਹਦੇ ਇਲਾਵਾ ਜੇ ਸੱਤਾ ਚ ਕੌਣ ਕੌਣ ਰਹੇ, ਇਹਦਾ ਸਿੱਧਾ ਮਤਲਬ ਹੈ ਕਿ ਇਹ ਬਹਿਸ ਕੇਂਦਰਿਤ ਹੋਏਗੀ ਕਿ ਤੁਸੀਂ ਪਿੱਛੇ ਸੱਤਾ ਚ ਰਹੇ, ਤੁਸੀਂ ਆਹ ਆਹ ਕੰਮ ਕੀਤਾ, ਆਹ ਗਲਤੀਆਂ ਕੀਤੀਆਂ, ਔਰ ਇਹਦੇ ਕਰਕੇ ਪੰਜਾਬ ਦਾ ਭੱਠਾ ਬੈਠਿਆ, ਕੇਵਲ ਉਹਦੇ ਤੇ ਫੋਕਸ ਹੋਏਗੀ। ਪੰਜਾਬ ਦੇ ਮੁੱਦਿਆਂ ਤੇ ਓਵਰਆਲ ਜਿਹੜੀ ਚਰਚਾ ਹੋਣ ਦੇ ਲਈ ਤਾਂ ਫਿਰ ਚਾਹੀਦਾ ਇਹੀ ਸੀ ਕਿ ਜਿਹੜੀਆਂ ਰਿਕੋਗਨਾਈਜ਼ਡ ਪਾਰਟੀਆਂ ਨੇ, ਜਿਹੜੀਆਂ ਕਿਸੇ ਸਮੇਂ ਵੀ ਸੱਤਾ ਚ ਰਹੀਆਂ, ਕੇਂਦਰੀ ਸੱਤਾ ਚ ਰਹੀਆਂ ਪਾਰਟੀਆਂ ਨੂੰ ਕਿਉਂ ਨਹੀਂ? ਕੇਂਦਰ ਨਾਲ ਤਾਂ ਪੰਜਾਬ ਦਾ ਨਾਤਾ ਰਿਹਾ, ਬਹੁਤ ਕੁਝ ਕੇਂਦਰ ਤੇ ਨਿਰਭਰ ਕਰਦਾ ਪੰਜਾਬ ਦੀ ਬਦਹਾਲੀ ਤੇ ਪੰਜਾਬ ਦੀ ਬਾਕੀ ਦੀਆਂ ਚੀਜ਼ਾਂ ਦੇ ਮਾਮਲੇ ਦੇ ਵਿੱਚ। ਉੱਥੇ ਕਾਮਰੇਡ ਵੀ ਰਹੇ ਨੇ, ਉੱਥੇ ਅਕਾਲੀ, BJP ਇਹ ਤਾਂ ਸਾਰੇ ਰਹੇ ਹੀ ਨੇ, ਤੇ ਕਾਂਗਰਸ ਵੀ ਰਹੀ ਹੈ, ਔਰ ਪਰ ਕਾਮਰੇਡ ਇੱਥੇ ਵੀ ਰਹੇ ਨੇ 67 ਦੇ ਵਿੱਚ ਇੱਕ ਵਾਰ ਸਾਂਝੀ ਸਰਕਾਰ ਜਨ ਸੰਘ ਦੀ ਤੇ ਕਾਮਰੇਡ ਤੇ ਬਾਕੀ ਦੀ, ਤੇ ਉਹਨਾਂ ਨੂੰ ਮੇਰੇ ਖਿਆਲ ਹੈ ਜਾਂ ਤਾਂ ਉਹਨਾਂ ਨੇ ਕੋਈ ਡੈਡਲਾਈਨ ਮਿਥ ਲਈ ਕਿ ਜਦੋਂ ਤੋਂ ਮੈਂ ਸਿਆਸਤ ਚ ਆਇਆ ਉਦੋਂ ਤੋਂ ਜਿਹੜੇ ਸੱਤਾ ਚ ਰਹੇ ਨੇ ਬੰਦੇ, ਫਿਰ ਤਾਂ ਇਹੀ ਬਣਦੇ ਨੇ 3-4 ਜਦੋਂ ਤੋਂ 11-12 ਤੋਂ ਆਏ ਨੇ, ਤੇ ਹੋਰ ਕੋਈ ਧਿਰ ਨਹੀਂ ਰਹੀ ਸੱਤਾ ਦੇ ਵਿੱਚ। ਇਹਦਾ ਪੈਮਾਨੇ ਕੀ ਨੇ ਇਹ ਨੀ ਸਮਝ ਆਈ, ਮੋਟਾ ਜਿਹਾ ਪੈਮਾਨਾ ਆਪਣੇ ਲੈਵਲ ਤੇ ਇੱਕ ਸਿਰਜ ਲਿਆ। ਹੁਣ ਇਹ ਗੰਭੀਰ ਬਹਿਸ ਹੋਏਗੀ ਕਿ ਨਹੀਂ, ਪਹਿਲਾਂ ਪ੍ਰਤਾਪ ਸਿੰਘ ਬਾਜਵਾ ਵੀ ਕਹਿ ਰਹੇ ਸੀ ਜਾਵਾਂਗੇ, ਅਕਾਲੀ ਦਲ ਨੇ ਡਿਨਾਈ ਆਲਰੇਡੀ ਕੀਤਾ ਹੋਇਆ, ਨਾ ਜਾਣ ਦਾ ਫੈਸਲਾ ਕੀਤਾ ਹੋਇਆ, ਕਿਉਂ ਜੀ ਬਹਿਸ ਹੋਏਗੀ, ਕੀ ਹੋਏਗਾ, ਤੇ ਉਹ ਅੱਧੇ ਅੱਧੇ ਘੰਟੇ ਦੇ ਵਿੱਚ ਕੀ ਕੀ ਗੱਲਾਂ ਕਹਿ ਕੇ ਆਪੋ ਆਪਣਾ ਪੱਲਾ ਛੁੜਾ ਜਾਣਗੇ, ਜਾਂ ਬਹਿਸ ਤਾਂ ਸੰਵਾਦ ਤਾਂ ਇਹ ਹੁੰਦੀ ਹੈ ਕਿ ਪਹਿਲਾਂ 10 ਮਿੰਟ ਕਰੋ, ਫਿਰ ਦੂਜਾ, ਫਿਰ ਤੀਜਾ, ਫਿਰ ਆਪਣੀ ਗੱਲ ਕਹੇ, ਫਿਰ ਆਪਣੀ ਗੱਲ ਕਰੇ। ਸੰਵਾਦ ਦਾ ਤਾਂ ਹੋਰ ਤਰੀਕਾ ਹੈ, ਜਿਹੜੀ ਤੁਸੀਂ ਅਲਾਟਮੈਂਟ 30-30 ਮਿੰਟ ਦੀ ਕਰਤੀ ਹੈ, ਜੇ ਇਹੀ ਰਹਿੰਦੀ ਹੈ ਇਕੱਲੀ ਕਿ ਆਹ ਅੱਧਾ ਘੰਟਾ ਤੁਸੀਂ ਕਰਕੇ ਆਪਦਾ ਬੈਠ ਜਾਓ, ਦੂਜਾ ਫਿਰ ਬੈਠ ਜਾਓ, ਤੀਜਾ ਫਿਰ, ਤਾਂ ਇਹ ਭਾਸ਼ਣ ਪ੍ਰਤੀਯੋਗਤਾ ਹੋਏਗੀ ਮੈਨੂੰ ਲੱਗਦਾ। ਇਹੋ ਜਿਹਾ ਨਾ ਜਦੋਂ ਯੂਥ ਫੈਸਟੀਵਲ ਹੁੰਦੇ ਨੇ ਯੂਨੀਵਰਸਿਟੀਆਂ ਦੇ, ਉੱਥੇ ਡੈਕਲਾਮੇਸ਼ਨ ਕੰਟੈਕਸਟ ਹੁੰਦੇ,
ਤੇ ਉਹਨਾਂ ਡੈਕਲੇਮੇਸ਼ਨ ਕੰਟੈਸਟ ਦੇ ਵਿੱਚ ਇਹ ਜ਼ਰੂਰ ਹੁੰਦਾ ਕਿ ਤੁਸੀਂ ਭਾਸ਼ਣ ਪ੍ਰਤੀਯੋਗਤਾ 'ਚ ਟੌਪਿਕ ਲੈਂਦੇ ਹੋ, ਸਕੋਰ ਚਲੋ ਕਰਦੇ ਹੋ ਆਪਦੇ ਪੁਆਇੰਟ। ਇਹ ਮੈਨੂੰ ਲੱਗਦਾ ਕਿ 1 ਤਰੀਕ ਨੂੰ ਭਾਸ਼ਣ ਪ੍ਰਤੀਯੋਗਤਾ ਖੂਬ ਹੋਣ ਜਾ ਰਹੀ ਹੈ, ਔਰ ਉਹਦੇ 'ਚ ਕਿਹੜੇ ਲੀਡਰ ਦੇ ਕੋਲ ਭੱਥੇ 'ਚ ਕਿੰਨੇ ਕੁ ਚੀਜ਼ ਨੇ, ਕਿੰਨਾ ਕੁ ਇੱਕ ਦੂਜੇ ਦੇ ਲਈ ਲੌਜੀਕਲੀ ਤੇ ਫੈਕਚੁਅਲੀ ਪ੍ਰਭਾਵਿਤ ਕਰ ਸਕਦੇ ਨੇ, ਇਹ ਭਾਸ਼ਣ ਕਲਾ ਤੇ ਨਿਰਭਰ ਕਰੇਗਾ ਹੁਣ। ਤੇ ਮੈਨੂੰ ਲੱਗਦਾ ਇਹ ਡਿਬੇਟ ਤਾਂ ਨਹੀਂ ਹੈ ਕਹੀ ਜਾ ਸਕਦੀ, ਬਹਿਸ ਨਹੀਂ ਇਸ ਤਰੀਕੇ ਦੀ। ਸਰਦਾਰ ਜਗਤਾਰ ਸਿੰਘ ਜੀ, ਤੁਸੀਂ ਤਾਂ ਉਮਰ ਕੰਮ ਕੀਤਾ, ਫੀਲਡ ਵਿੱਚ ਕੰਮ ਕੀਤਾ, ਔਰ ਉਸ ਤੋਂ ਬਾਅਦ ਤੁਸੀਂ ਹਿਸਟਰੀ ਦੇ ਨਾਲ ਕਾਫੀ ਜੁੜ ਕੇ ਅੱਗੇ ਤੁਰੇ ਹੋ। ਤੁਹਾਡੇ ਕੋਲ ਬਹੁਤ ਸਾਰੇ ਤੱਥ ਨੇ ਜਿਹੜੇ ਸ਼ਾਇਦ ਹੁਣ ਸਰਕਾਰਾਂ ਕੋਲ ਵੀ ਹੈ ਨਹੀਂ, ਤੇ ਪਾਰਟੀਆਂ ਨੇ ਵੀ ਉਹਨਾਂ ਨੂੰ ਸੰਭਾਲਿਆ ਨਹੀਂ ਹੋਇਆ। ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹੁੰਦਾ ਕਿ 1 ਤਰੀਕ ਦੀ ਬਹਿਸ ਦੇ ਵਿੱਚ ਬੁਨਿਆਦੀ ਤੌਰ ਤੇ ਤੁਸੀਂ ਕੀ ਸਮਝ ਰਹੇ ਹੋ ਕਿ ਇਹ ਲੋਕ ਮੰਨ ਲਓ ਮੰਚ ਤੋਂ ਬੋਲਣਗੇ ਵੀ, ਆਪਾਂ ਇਹ ਵੀ ਇੱਕ ਪਲ ਲਈ ਮੰਨ ਲਈਏ, ਹੁਣ ਅੱਜ ਵਾਲੀ ਸਥਿਤੀ ਜਿਸ ਤਰ੍ਹਾਂ ਦੀ ਸੁਖਬੀਰ ਸਿੰਘ ਬਾਦਲ SSP ਨਾਲ ਗੱਲ ਕਰ ਰਹੇ ਨੇ, ਜਿਸ ਤਰੀਕੇ ਨਾਲ ਬੰਟੀ ਰਮਾਣੇ ਤੇ ਪਰਚਾ ਹੋਇਆ, ਇਸ ਤੋਂ ਬਾਅਦ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਟਕਰਾਅ ਘਟਣ ਲੱਗਿਆ। ਇਹਦੇ ਨਾਲ ਤਾਂ ਅਕਾਲੀ ਦਲ ਨਾਲ ਦੂਰੀ ਹੋਰ ਵਧੀ ਆ, ਔਰ ਅਕਾਲੀ ਦਲ ਐਜੀਟੇਟ ਹੋਊਗਾ, ਇਹ ਤਾਂ ਮੰਚ ਤੇ ਜਾਣ ਨਹੀਂ ਲੱਗੇ। ਪਰ ਜੇਕਰ ਕਾਂਗਰਸ ਔਰ ਜੇਕਰ ਜਾਖੜ ਸਾਹਿਬ ਤੇ ਜਾਂ ਕੋਈ ਕਾਮਰੇਡ, ਤੁਹਾਨੂੰ ਲੱਗਦਾ ਕਿ ਕਿਸ ਮੁੱਦੇ ਤੇ ਗੱਲ ਹੋਣ ਦੀ ਸੰਭਾਵਨਾ ਹੈ? ਕੀ ਕੀ ਗੱਲ ਤੁਹਾਨੂੰ ਲੱਗ ਕੀ ਰਿਹਾ ਕਿ ਜੇ ਗੱਲ ਹੋਣੀ ਹੋਵੇ ਤਾਂ ਕਿਵੇਂ ਹੋਣੀ ਚਾਹੀਦੀ ਆ? ਮੁੱਖ ਮੰਤਰੀ ਨੇ ਸਟੇਜ ਤਾਂ ਸੈੱਟ ਕਰਤੀ, ਏਜੰਡਾ ਸੈੱਟ ਨਹੀਂ ਹੋਇਆ, ਕਿਉਂਕਿ ਉਹ 2 ਵਾਰੀ ਇਹਦੇ ਤੇ ਥੋੜਾ ਟੱਪੜਾ ਖਾ ਚੁੱਕੇ। ਪਹਿਲਾਂ ਕਹਿੰਦੇ ਪੰਜਾਬ ਦੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ, ਹੁਣ SYL ਤੇ ਹੋਊਗੀ, ਪਾਣੀਆਂ ਤੇ ਹੋਊਗੀ, ਪਾਣੀਆਂ ਦੀ ਮਾਲਕੀ ਤੇ ਹੋਊਗੀ, ਇਕੱਲੀ SYL ਨਰੋਲ SYL ਤੇ ਸੁਪਰੀਮ ਕੋਰਟ ਜੋ ਵਾਪਰਿਆ ਉਹ ਤੇ ਹੋਊਗੀ। ਕੀ ਕਹਿੰਦੇ ਹੋ ਤੁਸੀਂ, ਕੀ ਸਮਝ ਰਹੇ ਹੋ? ਸਾਰੀਆਂ ਚੀਜ਼ਾਂ ਨੂੰ ਬਰੀਕੀ ਨਾਲ ਸਮਝਦੇ ਆ। ਮੈਨੂੰ ਲੱਗਦਾ ਕਿ ਉਹ ਇੰਨੇ ਸੀਰੀਅਸ ਨਹੀਂ ਜਿੰਨੀ ਅਸੀਂ ਇਸ 1 ਤਰੀਕ ਦੇ ਇਸ਼ੂ ਨੂੰ ਅਸੀਂ ਸੀਰੀਅਸਲੀ ਲੈ ਰਹੇ ਹਾਂ। ਮੇਰਾ ਪਹਿਲਾਂ ਤਾਂ ਇੰਪ੍ਰੈਸ਼ਨ ਹੀ ਇਹਨਾਂ ਬਾਰੇ ਇਹ ਹੈ ਕਿ ਇਹ ਜਿਵੇਂ ਇੱਕ ਪੋਲੀਟੀਸ਼ੀਅਨ ਨਾ, ਪਿਛਲੇ 25-30 ਸਾਲ ਤੋਂ ਇਹ ਹਰ ਲੈਵਲ 'ਤੇ ਹੋ ਰਿਹਾ ਕਿ ਇੱਕ ਨਾਨ ਸੀਰੀਅਸ ਅਪਰੋਚ ਸਿਆਸਤ ਦੇ ਵਿੱਚ, ਜੁਮਲਾਬਾਜ਼ੀ, ਇੱਕ ਲਫ਼ਜ਼ ਉਹ ਜੁਮਲਾ ਆ ਗਿਆ। ਹੁਣ ਜੁਮਲੇਬਾਜ਼ੀ ਜ਼ਿਆਦਾ। ਜੇ ਆਪਾਂ ਦੇਖੀਏ, ਜਦੋਂ ਪਹਿਲੇ ਦਿਨ ਇਹ ਟਵੀਟ ਆਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਇਸ ਬਹਿਸ ਬਾਰੇ ਟੈਗੋਰ ਥੀਏਟਰ ਦੇ ਵਿੱਚ, ਤੇ ਉਹ ਮੈਂ ਉਹਦੇ 'ਚ ਲਫ਼ਜ਼ ਵਰਤਿਆ ਸੀ ਵੀ ਚੈਲੰਜ ਕੀਤਾ ਇਹਨਾਂ ਨੇ ਅਪੋਜੀਸ਼ਨ ਪਾਰਟੀਆਂ ਨੂੰ, ਉਹਦਾ ਜਿਹੜੀ ਇੰਪ੍ਰੈਸ਼ਨ ਪੈਂਦਾ ਸੀ ਚੈਲੰਜ ਦਾ ਪੈਂਦਾ ਸੀ, ਡਿਬੇਟ ਦਾ ਨਹੀਂ ਸੀ ਪੈਂਦਾ। ਜੇ ਡਿਬੇਟ ਕਰਨੀ ਹੋਵੇ ਨਾ, ਫਿਰ ਇਹ ਨਹੀਂ ਕਿਹਾ ਜਾਂਦਾ ਬਈ ਆਓ ਤੁਸੀਂ, ਮੈਂ ਤੁਹਾਡੇ ਦੇਖਦੇ ਹਾਂ ਤੁਹਾਡੇ ਪੱਲੇ ਕੀ ਹੈ, ਫਿਰ ਤੁਸੀਂ ਰਿਕਾਰਡ ਲੈ ਕੇ ਆਓ, ਫਿਰ ਤੁਸੀਂ ਸੀਰੀਅਸ ਇਸ਼ੂਸ ਫਰੇਮ ਕਰਦੇ ਹੋ, ਉਹਦੇ 'ਤੇ ਤੁਸੀਂ ਰਾਊਂਡ ਟੇਬਲ ਕਰਦੇ ਹੋ ਬੈਠ ਕੇ। ਇਸ਼ੂ ਪੰਜਾਬ ਦਾ ਜਿੱਥੇ ਪੰਜਾਬ ਪਹੁੰਚ ਗਿਆ ਉੱਥੇ ਕਿਸੇ ਦਾ ਕਸੂਰ ਕੱਢਣਾ ਨਹੀਂ ਹੈ, ਇਹ ਕੰਸੈਂਸਸ ਇਵਾਲਵ ਕਰਨਾ ਹੈ ਕਿ ਸਾਡੇ 'ਚ ਆਹ ਬੇਸਿਕ ਮਿਨੀਮਮ ਇਸ਼ੂਜ ਹੈਗੇ ਆ, ਇਹਨਾਂ ਨੂੰ ਆਇਡੈਂਟੀਫਾਈ ਕਰਕੇ ਆਪਾਂ ਇਹਦੇ 'ਤੇ ਕਾਮਨ ਅਪਰੋਚ ਕੀ ਬਣਾਉਣੀ ਹੈ। ਉਹ ਹੁਣ ਸਮਾਂ ਨਿਕਲ ਗਿਆ ਇਹ ਕਹਿਣ ਦਾ ਵੀ ਪਿੱਛੇ ਕਿਹਦੀਆਂ ਗਲਤੀਆਂ। ਜਿਹੜੀ ਵੀ ਪਾਰਟੀ ਸੱਤਾ 'ਚ ਰਹੀ ਹੈ ਪੰਜਾਬ ਦੇ ਵਿੱਚ, ਕੇਂਦਰ ਦੇ ਵਿੱਚ, ਕੇਂਦਰ ਸਰਕਾਰ ਨੇ ਤਾਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਪੰਜਾਬ ਬਾਰੇ, ਕੋਈ ਛੋਟੀਆਂ ਨਹੀਂ ਕੀਤੀਆਂ। ਮੈਂ ਬਲੂ ਸਟਾਰ ਦੀ ਗੱਲ ਨਹੀਂ ਕਰਨਾ ਚਾਹੁੰਦਾ ਜਿਹਨੂੰ BJP ਕਲੇਮ ਕਰਦੀ ਹੈ ਕਿ ਅਸੀਂ ਮਿਸਰੀਗੰਜ ਨੂੰ ਫੋਰਸ ਕੀਤਾ ਸੀਗਾ। ਸੋ ਗਲਤੀਆਂ ਕਿੱਥੇ ਕਿੱਥੇ ਕੱਢੋਗੇ? ਸਟੇਟ ਦੀਆਂ ਕੱਢੋਗੇ, ਕੇਂਦਰ ਦੀਆਂ ਕੱਟੋਗੇ? ਪੰਜਾਬ ਦੇ ਵਿੱਚ 5.5 ਸਾਲ ਗਵਰਨਰ ਰੂਲ ਰਿਹਾ ਤੇ ਸਿੱਧਾ ਸਟੇਟ ਦਾ ਆਪਣੇ ਸੈਂਟਰ ਦਾ ਇੱਥੇ ਦਖਲ ਸੀ, ਸੈਂਟਰ ਚਲਾਉਂਦੇ ਰਹੇ ਸਰਕਾਰ, ਕਿਹਦਾ ਕਿਹਦਾ ਕਸੂਰ ਕੱਢੋਗੇ? ਸੋ ਮਸਲਾ ਕਸੂਰ ਕੱਢਣ ਦਾ ਨਹੀਂ ਹੈ, ਇਸ਼ੂਸ ਆਮ ਲੋਕਾਂ ਨੂੰ ਹੀ ਪਤਾ ਹੈ। ਤੁਸੀਂ ਕਿਸੇ ਪਿੰਡ ਦੇ ਗਲੀ ਕੁੱਤੇ ਚਲੇ ਜਾਓ, ਸ਼ਹਿਰ ਦੇ ਗਲੀ ਕੁੱਤੇ ਚਲੇ ਜਾਓ, ਤੁਹਾਨੂੰ ਲੋਕ ਦੱਸ ਦੇਣਗੇ ਕਿ ਉਹਨਾਂ ਦੀ ਹਾਲਤ ਕੀ ਹੈ ਤੇ ਉਹ ਕੀ ਮੰਗਦੇ ਆ। ਹੁਣ ਸਭ ਨੂੰ ਪਤਾ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਜ਼ਮੀਨ ਦਾ, ਇਹ ਜ਼ਹਿਰੀਲਾ ਹੋ ਚੁੱਕਿਆ, ਜ਼ਮੀਨ ਜ਼ਹਿਰੀਲੀ ਹੋ ਚੁੱਕੀ ਹੈ। ਪਿਛਲੇ 5 ਸਾਲ ਤੋਂ ਸਟੱਡੀਜ਼ ਆ ਰਹੀਆਂ ਕਿ ਮੱਝਾਂ ਗਾਵਾਂ ਜਿਹੜੀਆਂ ਦੁੱਧ ਦਿੰਦੀਆਂ ਪੰਜਾਬ ਦੀਆਂ ਚਾਰਾ ਖਾ ਕੇ, ਉਹਨਾਂ ਦੇ ਵਿੱਚ ਪੋਲੂਸ਼ਨ ਪੋਇਜ਼ਨ ਐਲੀਮੈਂਟਸ ਹੈਗੇ। ਇਹ ਲਗਾਤਾਰ ਸਟੱਡੀਜ਼ ਹੋ ਜਾਣਗੀਆਂ। ਕਿਹੜੀ ਗੱਲ ਦਾ ਹੈ ਜਿਹੜਾ ਸਾਨੂੰ ਨਹੀਂ ਪਤਾ? ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ, ਕਿਸੇ 10 ਸਾਲ ਤੋਂ ਜਾ ਰਿਹਾ ਹੈ, ਲਗਾਤਾਰ ਖਬਰਾਂ ਛਪ ਰਹੀਆਂ, ਸੈਂਟਰਲ ਗਰਾਊਂਡ ਵਾਟਰ ਬੋਰਡ ਦੀਆਂ ਛਪ ਰਹੀਆਂ, ਸਟੇਟ ਦੀਆਂ ਛਪ ਰਹੀਆਂ, ਤੇ ਦੋਸ਼ੀ ਤਾਂ ਸਾਰੇ ਉਹਦੇ 'ਚ ਪਾਣੀ ਥੱਲੇ ਜਾਣ ਦੇ ਵਿੱਚ, ਕੌਣ ਦੋਸ਼ੀ ਨਹੀਂ ਹੈ? ਸੋ ਗੱਲ ਦੋਸ਼ ਕੱਢਣ ਦੀ ਨਹੀਂ ਹੈ, ਆਇਡੈਂਟੀਫਾਈ ਕਰਦੇ। ਪਤਾ ਹੈ ਪ੍ਰੋਬਲਮਸ ਕੀ ਹੈਗੀਆਂ ਪੰਜਾਬ ਦੀ, ਪਤਾ ਹੈ ਕਿ ਜੇ ਪੰਜਾਬ ਦੀ ਇਕਾਨਮੀ ਨੇ ਰਾਈਜ਼ ਕਰਨਾ ਤੇ ਫਿਰ ਪਾਕਿਸਤਾਨ ਨਾਲ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ, ਤਾਂ ਕਿ ਸੈਂਟਰਲ ਏਸ਼ੀਅਨ ਮਾਰਕੀਟ ਪੰਜਾਬ ਨੂੰ ਅਵੇਲੇਬਲ ਹੋਵੇ। ਕਿ ਪੰਜਾਬ ਤੋਂ
ਜਿਹੜਾ ਲੋਕੇਸ਼ਨਲ ਡਿਸਐਡਵਾਂਟੇਜ ਹੈ ਉਹ ਤਾਂ ਹੀ ਖਤਮ ਹੋ ਸਕਦਾ ਜੇ ਇਹ ਬਾਰਡਰ ਖੁੱਲੇ। ਸਾਥੋਂ ਤਾਂ ਬੰਦਰਗਾਹਾਂ ਬਹੁਤ ਬਹੁਤ ਦੂਰ ਪੈਂਦੀਆਂ ਜੀ। ਸੋ ਇਹ ਇਸ਼ੂਜ਼ ਪਤਾ ਹੈਗੇ ਆ। ਜਿਸ ਢੰਗ ਦੇ ਨਾਲ ਇਹ ਬਹਿਸ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ 'ਚ ਮੈਨੂੰ ਟੋਟਲ ਇੱਕ ਨਾਨ ਸੀਰੀਅਸ ਅਪਰੋਚ ਲੱਗਦੀ ਹੈ। ਅਕਾਲੀਆਂ ਨੇ ਤਾਂ ਵੈਸੇ ਹੀ ਜਾਣੋ ਨਾ ਕਰਤੀ, ਕਾਂਗਰਸ ਦਾ ਵੀ ਹੁਣ ਤੱਕ ਜੱਕੋ ਤੱਕੋ ਹੈ, ਤੇ ਜਿਹੜੀ ਗੱਲ ਆਪਣੇ ਸੁਨੀਲ ਜਾਖੜ ਜੀ ਕਹਿ ਰਹੇ ਆ ਕਿ ਅਸੀਂ ਨੰਬਰ ਇਸ਼ੂ ਕੀਤਾ ਵੀ ਲੋਕਾਂ ਨੇ ਕਿਹਾ ਵੀ ਆਪਣੇ ਦੱਸੋ ਇਸ਼ੂ ਤੁਹਾਡੇ ਕੀ ਹੈ, ਮੈਨੂੰ ਇਸ ਗੱਲੋਂ ਇਹ ਵੀ ਹੈਰਾਨੀ ਹੈ ਕਿ ਜਿਸ ਇਨਸਾਨ ਦੀ ਸਾਰੀ ਉਮਰ ਪਬਲਿਕ ਲਾਈਫ ਦੇ ਵਿੱਚ ਨਿਕਲ ਗਈ ਹੋਵੇ, ਲੋਕਾਂ ਨਾਲ ਬੱਝਿਆ ਰਿਹਾ ਹੋਵੇ, ਕਿ ਉਹਨੂੰ ਹੁਣ ਤੱਕ ਲੋਕਾਂ ਦੇ ਇਸ਼ੂਜ਼ ਨਹੀਂ ਪਤਾ। ਪਾਰਟੀ ਦੇ ਪ੍ਰਧਾਨ ਵੀ ਹੋ, ਦੋ ਪਾਰਟੀਆਂ ਨੇ ਪਹਿਲਾਂ ਵੀ ਪ੍ਰਧਾਨਗੀ ਕੀਤੀ ਪੰਜਾਬ 'ਚ, ਹੁਣ ਵੀ ਪ੍ਰਧਾਨ ਹੋ, ਪਹਿਲਾਂ ਕਾਂਗਰਸ ਦੇ ਰਹੇ ਹੁਣ ਇਹਨਾਂ ਦੇ ਰਹੇ, ਕੀ ਤੁਹਾਨੂੰ ਹੁਣ ਤੱਕ ਇਸ਼ੂ ਹੀ ਨਹੀਂ ਪਤਾ ਪੰਜਾਬ ਦੇ? ਇਹ ਇਹ ਕੀ ਅਪਰੋਚ ਹੈਗੀ ਵੀ ਇਸ਼ੂ ਪਤਾ ਕਰਨੇ? ਇਸ਼ੂ ਤਾਂ ਹਰ ਇੱਕ ਨੂੰ ਪਤਾ, ਸਲੂਸ਼ਨ ਦੀ ਗੱਲ ਹੈਗੀ ਹੈ, ਸਿਰ ਜੋੜ ਕੇ ਬੈਠਣ ਦੀ ਗੱਲ ਹੈਗੀ ਹੈ। ਇਹ ਜਿਹੜਾ ਪਲੈਟਫਾਰਮ ਹੈ ਇਹ ਸਿਰ ਜੋੜ ਕੇ ਬੈਠਣ ਦਾ ਨਹੀਂ, ਇਹ ਤੂੰ ਤੂੰ ਮੈਂ ਵਾਲਾ ਪ੍ਰੋਗਰਾਮ ਹੈ ਜੀ। ਸੋ ਮੈਨੂੰ ਇਸ ਕਰਕੇ ਇਹਦੇ 'ਤੇ ਕੋਈ ਆਸ ਨਹੀਂ। ਬਿਲਕੁਲ ਇਹਦੀ ਆਸ ਰੱਖੀ ਵੀ ਇਸ ਕਰਕੇ ਨਹੀਂ ਜਾਣੀ ਚਾਹੀਦੀ ਕਿ ਜਿਹਨੂੰ ਤੁਸੀਂ ਪਹਿਲਾਂ ਹੀ ਡਿਬੇਟ ਦਾ ਵਿਸ਼ਾ ਬਣਾ ਲਿਆ ਉਹਨੂੰ ਤੁਸੀਂ ਕਿਵੇਂ ਅੱਗੇ ਵਧਾਓਗੇ, ਜਿਹਦੇ ਵਿੱਚ ਤਾਂ ਜਿੱਤ ਹਾਰ ਦਾ ਫੈਸਲਾ ਹੋਣਾ ਹੋਵੇ, ਜਿਹਦੇ ਵਿੱਚ ਇੱਕ ਦੂਜੇ ਨੂੰ ਗਲਤ ਸਾਬਿਤ ਕਰਨਾ ਹੋਵੇ, ਉਹਦੇ ਵਿੱਚ ਆਮ ਰਾਏ ਤਾਂ ਬਣਦੀ ਨਹੀਂ। ਤੇ ਜੇ ਅਸੀਂ ਗਲਤੀਆਂ ਕੱਢਣੀਆਂ ਤਾਂ ਉਹ ਮੇਰੇ ਖਿਆਲ ਮੁੱਖ ਮੰਤਰੀਆਂ ਦੇ ਕਰਨ ਵਾਲਾ ਹੁਣ ਕੰਮ ਨਹੀਂ। ਅੱਗੇ ਕੀ ਹੋ ਸਕਦਾ ਇਹਦੇ ਉੱਤੇ ਗੱਲ ਕਰਨ ਦੀ ਲੋੜ ਸੀਗੀ, ਔਰ ਇਹਦੇ ਉੱਤੇ ਮੇਰੇ ਖਿਆਲ ਸਰਕਾਰ ਨੂੰ ਅਜੇ ਥੋੜਾ ਜਿਹਾ ਸੀਰੀਅਸਨੈਸ ਦਿਖਾਉਣੀ ਪਊਗੀ। ਸਰਦਾਰ ਹਮੀਰ ਸਿੰਘ ਜੀ, ਹਾਲਾਂਕਿ ਮੁੱਦਾ ਤਾਂ ਬੰਟੀ ਰਮਾਣਾ ਵਾਲਾ ਬਹੁਤ ਭੱਕ ਗਿਆ, ਉਹਦੀ ਗ੍ਰਿਫਤਾਰੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ SSP ਦਫ਼ਤਰ 'ਚ ਬੈਠੇ ਹੋਏ ਸੀ, ਜੇ ਮੈਂ ਗਲਤ ਨਹੀਂ ਤਾਂ SSP ਨਾਲ ਹੀ ਗੱਲ ਕਰ ਰਹੇ ਸੀ ਜਦੋਂ ਅਸੀਂ ਇਸ ਰਿਕਾਰਡਿੰਗ 'ਚ ਆ, ਅਤੇ ਮੈਂ ਮਾਈਕ ਬੰਦ ਕਰਕੇ ਉਹਨਾਂ ਨੂੰ ਸੁਣਨ ਦਾ ਯਤਨ ਕਰ ਰਿਹਾ ਸੀਗਾ। ਅਤੇ ਮੈਂ ਇਹ ਉੱਥੇ ਜਾਣ ਤੋਂ ਪਹਿਲਾਂ ਜਿਹੜੀ ਗਵਰਨਰ ਦੀ ਚਿੱਠੀ ਹੈ, ਕਿਉਂਕਿ ਉਹਦੇ ਉੱਤੇ ਆਪਾਂ ਉਦੋਂ ਤੱਕ ਹੋਰ ਕੋਈ ਡਿਵੈਲਪਮੈਂਟ ਹੁੰਦੀ ਹੈ ਅਤੇ ਉਹ ਵੀ ਜਾਣਦੇ ਹਾਂ, ਗਵਰਨਰ ਪੰਜਾਬ ਨੇ ਇੱਕ ਵਾਰੀ ਫਿਰ ਸਰਕਾਰ ਨੂੰ ਮੁਸ਼ਕਲ ਦੇ ਵਿੱਚ ਪਾਇਆ ਉਹਦੇ ਇੱਕ MLA ਨੂੰ ਕਟਹਿਰੇ 'ਚ ਖੜਾ ਕਰਕੇ। ਗਵਰਨਰ ਦਾ ਪ੍ਰੋਐਕਟਿਵ ਹੋਣਾ, ਇਸ ਤਰ੍ਹਾਂ ਦੇ ਰੋਲ ਵਿੱਚ ਹੋਣਾ ਸਟੇਟ ਦੇ ਨਜ਼ਰੀਏ ਤੋਂ ਕਿਤੇ ਕਿਤੇ ਇੰਝ ਤਾਂ ਲੱਗਦਾ ਹੀ ਹੈ ਕਿ ਹਾਂ ਬਈ ਪ੍ਰੋਮੀਨੈਂਟ ਲੋਕ ਜਾਂ ਜਿਹੜੇ ਸੱਤਾ ਦੇ ਵਿੱਚ ਬੈਠੇ ਲੋਕ ਆ ਉਹਨਾਂ ਨੂੰ ਹੱਥ ਤਾਂ ਕੋਈ ਪਾ ਰਿਹਾ ਜੇ ਗਲਤੀਆਂ ਹੋ ਰਹੀਆਂ। ਮਤਲਬ ਅਜੇ ਇਸ ਗੱਲ ਨੂੰ ਜੇ ਅਸੀਂ ਸਾਬਤ ਨਾ ਵੀ ਕਰ ਪਾਈਏ ਤੇ ਮੁੱਢਲੇ ਤੌਰ ਤੇ ਜਿੰਨੇ ਹਵਾਲਿਆਂ ਨਾਲ ਉਹਨਾਂ ਨੇ ਗੱਲ ਕੀਤੀ ਆ, ਮੋਹਾਲੀ ਦੇ MLA SAS ਨਗਰ ਸਾਹਿਬਜ਼ਾਦ ਅਜੀਤ ਸਿੰਘ, ਨਗਰ ਜ਼ਿਲ੍ਹੇ ਦੇ ਕੁਲਵੰਤ ਸਿੰਘ MLA ਔਰ ਵੱਡੇ ਬਿਲਡਰ ਨੇ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਆਏ ਆ ਕਿ ਵਾਇਲੇਸ਼ਨ ਕਰ ਰਹੇ ਆ ਨਿਯਮਾਂ ਦੀ, ਬਿਲਡਿੰਗ ਲਾਜ਼ ਦੀ, ਔਰ ਖਾਸ ਤੌਰ 'ਤੇ ਵਾਈਲਡ ਲਾਈਫ ਦੇ ਨਜ਼ਰੀਏ ਤੋਂ, ਵਾਤਾਵਰਨ ਦੇ ਨਜ਼ਰੀਏ ਤੋਂ। ਪਰ ਜੇ ਅਦਰਵਾਈਜ਼ ਦੇਖਣਾ ਹੋਵੇ ਤਾਂ ਇੱਕ ਚੁਣੀ ਸਰਕਾਰ ਦੇ ਹੁੰਦਿਆਂ ਗਵਰਨਰ ਸਿੱਧੇ ਰੂਪ ਦੇ ਵਿੱਚ ਜਦੋਂ ਇਸ ਤਰ੍ਹਾਂ ਦਖਲਅੰਦਾਜ਼ੀ ਕਰਦੇ, ਹਾਲਾਂਕਿ ਇਹ ਵੀ ਸਵਾਲ ਉੱਠੂਗਾ ਕਿ ਕਹਿ ਤਾਂ ਉਹ ਗਵਰਨਮੈਂਟ ਨੂੰ ਹੀ ਰਹੇ ਨੇ, ਜੇ ਗਵਰਨਮੈਂਟ ਨੇ ਆਪਣੇ ਤੌਰ 'ਤੇ ਕੁਛ ਕੀਤਾ ਹੋਵੇ ਤਾਂ ਉਹ ਗਵਰਨਰ ਨੂੰ ਕਹਿ ਸਕਦੇ ਕਿ ਅਸੀਂ ਨੋਟਿਸ ਭੇਜੇ ਆ, ਕਾਰਵਾਈ ਕੀਤੀ। ਪਰ ਮੋਟੇ ਤੌਰ ਦੇ ਉੱਤੇ ਇਹ ਕਾਫੀ ਮਾਮਲਾ ਫਸ ਗਿਆ। ਦੋ ਤਿੰਨ ਦਿਨ ਤੋਂ ਸ਼ਾਂਤੀ ਸੀ, ਮਹਿਸੂਸ ਕੀਤਾ ਜਾ ਰਿਹਾ ਸੀ ਕਿ ਕੱਲ ਜਦੋਂ ਮਿਲੇ ਨੇ ਜਾਖੜ ਮ੍ਰਿਤਕ ਬਲਵਿੰਦਰ ਕੌਰ ਦੇ ਮਾਮਲੇ 'ਚ ਤਾਂ ਤੁਰੰਤ ਪ੍ਰਭਾਵ ਨਾਲ ਸ਼ਾਇਦ ਉਹ ਪੱਤਰ ਕੋਈ ਨਿਕਲਦਾ, ਉੱਥੇ ਥੋੜਾ ਜਿਹਾ ਸ਼ਾਂਤੀ ਲੱਗ ਰਹੀ ਆ, ਇੰਜ ਲੱਗ ਰਿਹਾ ਜਿਵੇਂ ਪਰਿਵਾਰ ਨਾਲ ਸਹਿਮਤੀ ਬਣ ਗਈ ਆ, ਲੜਕੀ ਦਾ ਸੰਸਕਾਰ ਹੋ ਚੁੱਕਿਆ, ਇਹ ਗੱਲ ਹੁਣ ਆਈ ਗਈ ਸਮਝ ਲਈਏ, ਇਹ ਵੀ ਇੱਕ ਪਹਿਲੂ ਆ। ਪਰ ਜਿਹੜੀ ਗਵਰਨਰ ਨੇ ਚਿੱਠੀ ਲਿਖੀ ਆ MLA ਮੋਹਾਲੀ ਦੇ ਨਜ਼ਰੀਏ ਤੋਂ, ਇਹਨੂੰ ਤੁਸੀਂ ਕਿਵੇਂ ਲੈ ਰਹੇ ਹੋ? ਇਹਦੇ ਵੱਡੇ ਅਰਥ ਵੀ ਨੇ ਜਾਂ ਬਸ ਇੰਨੇ ਕੀ ਅਰਥ ਆ ਜਿਹੜੇ ਅਰਥ ਹੀ ਸਮਝ ਰਹੇ ਹਾਂ, ਜਾਂ ਇਹਦੇ ਪਿੱਛੇ ਕੁਛ ਹੋਰ ਵੱਡੇ ਅਰਥ ਆ? ਇਹ ਸੱਤਾ ਔਰ ਖਾਸ ਤੌਰ ਤੇ ਚੰਡੀਗੜ੍ਹ ਦੇ ਆਸ ਪਾਸ ਦੇ ਸੱਤਾਧਾਰੀ, ਇਹਨੂੰ ਆਪਾਂ ਨਿਸ਼ਾਨਾ ਕਿੱਥੇ ਦੇਖੀਏ ਜੀ? ਮਾਮਲਾ ਐਂ ਲੱਗਦਾ ਕਿ ਕਾਫੀ ਸਮੇਂ ਤੋਂ ਜਿਵੇਂ ਕੋਈ ਵਿਰੋਧੀ ਧਿਰ ਹੁੰਦੀ ਉਹਨੀ ਤੇ ਵਿਰੋਧੀ ਧਿਰ ਗਵਰਨਰ ਨੇ ਪੰਜਾਬ 'ਚ, ਜਿਹੜਾ ਮਤਲਬ ਇੱਕ ਚੁਣੀ ਹੋਈ ਸਰਕਾਰ ਹੈ ਤੇ ਉਹਨੂੰ ਕਟਹਿਰੇ 'ਚ ਵਿਦ ਫੈਕਟ ਤੱਥਾਂ ਨਾਲ ਜੇਕਰ ਖੜਾ ਕਰਨ ਦਾ ਜਿਹੜਾ ਇੱਕ ਕੰਮ ਕਰ ਰਹੇ ਨੇ ਤੇ ਉਹ ਗਵਰਨਰ ਕਰ ਰਹੇ ਨੇ ਕਿ ਜੀ ਦੇਖੋ ਜੀ ਭੱਥੇ 'ਚ ਜਿਵੇਂ ਤੀਰ ਹੁੰਦੇ ਨਾ, ਹੁਣ ਟਿਕਟ ਕਾ ਜਾਓ ਜਾਂ 10-15 ਦਿਨਾਂ ਬਾਅਦ ਇੱਕ ਹੋਰ ਛੱਡ ਦਿਓ, ਇੱਕ ਹੋਰ ਛੱਡ ਦਿਓ। ਇਹ ਕੋਈ ਇਹੋ ਜਿਹੀ ਤਾਂ ਨਹੀਂ ਮੈਨੂੰ ਗੱਲ ਲੱਗਦੀ ਜਿਹੜੀ ਐਂ ਹੁੰਦੀ ਆ ਵੀ ਇਹ ਅੱਜ ਹੀ ਆਇਆ ਹੋਵੇ ਤਾਂ ਉਹਨਾਂ ਨੇ ਅੱਜ ਚਿੱਠੀ ਲਿਖਤੀ, ਕੱਲ੍ਹ ਆਇਆ ਹੋਵੇ, ਕੱਲ੍ਹ ਉਹਨਾਂ ਕੋਲ ਬਹੁਤ ਪਏ ਹੁੰਦੇ ਆ ਚਿੱਠੀਆਂ ਨੇ, ਫਿਰ ਉਹ ਸਮਾਂ ਦੇਖਦੇ ਨੇ, ਸਮੇਂ ਦੀ ਨਜਾਕਤ ਕਦੋਂ ਕਿਹੜੀ ਚੀਜ਼ ਨੂੰ ਕਿਤੇ ਰਿਲੀਜ਼ ਕਰਨਾ। ਗਵਰਨਰ ਚਿੱਠੀ ਲਿਖਦੇ ਹੁੰਦੇ ਨੇ ਸਰਕਾਰਾਂ ਨੂੰ, ਪਰ ਤੁਰੰਤ ਮੀਡੀਆ ਨੂੰ ਰਿਲੀਜ਼ ਕਰਨ ਦਾ ਜਿਹੜਾ ਇੱਕ ਮਕਸਦ ਹੁੰਦਾ ਇਹ ਵਿਰੋਧੀ ਧਿਰ ਵਰਗਾ ਹੁੰਦਾ, ਨਹੀਂ ਤਾਂ ਉਹ ਚਿੱਠੀਆਂ ਨੋਰਮਲੀ ਗਵਰਨਮੈਂਟਾਂ ਤੇ ਗਵਰਨਰ ਦੇ ਦਰਮਿਆਨ ਹੁੰਦੀਆਂ ਨੇ, ਚਲੀਆਂ ਜਾਂਦੀਆਂ ਨੇ, ਕਿਤੋਂ ਕੋਈ ਐਫਰਟ ਕਰਕੇ ਕੋਈ ਜਰਨਲਿਸਟ ਕਦੇ ਇੱਕ ਅੱਧੀ ਸਟੋਰੀ ਕਰਦਾ
ਇਹ ਤਾਂ ਸਾਰਿਆਂ ਕੋਲ ਹੀ ਜਦੋਂ ਜਿਵੇਂ ਪਹੁੰਚਦੀਆਂ ਨੇ ਨਾ ਚਿੱਠੀਆਂ, ਇਹਦਾ ਮਤਲਬ ਇਹ ਹੈ ਕਿ ਪਿੱਛੇ ਮਕਸਦ ਕੱਲਾ ਇਹ ਨਹੀਂ ਕਿ ਕੰਮ ਹੋਣਾ, ਮਕਸਦ ਇਹ ਵੀ ਹੈ ਨਾਲ ਨਾਲ ਵੀ ਦੇਖੋ ਸਰਕਾਰ ਬਿਲਕੁਲ ਕੰਮ ਨਹੀਂ ਕਰ ਰਹੀ, ਮੈਂ ਸੰਵਿਧਾਨ ਦਾ ਰੱਖਿਅਕ ਹਾਂ, ਮੈਂ ਪੰਜਾਬ ਦੇ ਲੋਕਾਂ ਦਾ ਜ਼ਿਆਦਾ ਰੱਖਿਅਕ ਹਾਂ ਤੇ ਮੈਂ ਇਹ ਤੁਹਾਨੂੰ ਕਹਿ ਰਿਹਾ। ਇੱਕ ਤਾਂ ਇਹ ਗੱਲ ਹੈ ਜਿਹੜੀ ਜਿਹੜੀ ਤਾਂ ਇਹਦੀ ਹਰਿਆਰਕੀ ਦੀ ਹੈ, ਜਿਹੜਾ ਸਿਸਟਮ ਦੇ ਵਿੱਚ ਹੈ, ਔਰ ਜਿਹੜਾ ਗਵਰਨਰ ਦੇ ਮਾਮਲੇ ਦੇ ਵਿੱਚ ਬਿਲਕੁਲ ਹੀ ਇਹ ਕਿਸੇ ਵੀ ਗਵਰਨਰ ਦਾ ਰੋਲ ਇਹ ਨਹੀਂ ਹੁੰਦਾ ਇਹ ਕਿ ਉਹ ਇਸ ਤਰੀਕੇ ਨਾਲ ਗੱਲ ਕਰੇ। ਪਹਿਲਾਂ ਤਾਂ ਗਵਰਨਰ ਕੇਵਲ ਇੱਕ ਗੱਲ ਕਹਿ ਰਹੇ ਸੀ ਕਿ ਆਰਟੀਕਲ 167 ਦੇ ਤਹਿਤ ਜਿਹੜੀਆਂ ਸੂਚਨਾਵਾਂ ਮੈਨੂੰ ਦੇਣੀਆਂ ਬਣਦੀਆਂ ਨੇ ਉਹ ਗੌਰਮੈਂਟ ਨਹੀਂ ਦੇ ਰਹੀ, ਉਹ ਦਿੱਤੀਆਂ ਜਾਣੀਆਂ ਚਾਹੀਦੀਆਂ। ਤੇ ਹੁਣ ਤਾਂ ਉਹ ਕੋਈ ਗੱਲ ਨੀ, ਇਹੋ ਜਿਹੀ ਗੱਲ ਤਾਂ ਮੁੜ ਕੇ ਉਹਨਾਂ ਨੇ ਕਾਫੀ ਦੇਰ ਤੋਂ ਨੀ ਕੀਤੀ ਕਿਉਂਕਿ ਉਹ ਚਿੱਠੀਆਂ ਰਾਹੀਂ ਇਨਫੋਰਮੇਸ਼ਨ ਚਲੀ ਵੀ ਗਈ, ਤੇ ਹੁਣ ਤਾਂ ਫਿਰ ਉਹ ਦੂਜੇ ਵਨ ਸਾਈਡਡ ਚਿੱਠੀਆਂ ਲਿਖਣ ਦੇ ਦੂਜੇ ਰਾਹ ਪੈ ਗਏ ਨੇ। ਇਹ ਬਿਲਕੁਲ ਉਹ ਸਾਰੀ ਗਵਰਨਰ ਸ਼ਾਹੀ ਦਾ ਮਾਮਲਾ ਹੈ, ਜਿਵੇਂ ਗਵਰਨਮੈਂਟ ਆਫ ਇੰਡੀਆ ਗਵਰਨਰ ਨੂੰ ਯੂਜ ਕਰਦੀ ਹੈ, ਵਰਤਦੀ ਹੈ ਆਪਣੀਆਂ ਵਿਰੋਧੀ ਸਰਕਾਰਾਂ ਦੇ ਮਾਮਲੇ ਦੇ ਵਿੱਚ, ਕਿਸੇ ਦੀ ਵੀ ਕੰਮ ਨੂੰ ਰੋਕਣ ਦੇ ਵਿੱਚ, ਟਾਂਗਾ ਡਾਉਣ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਗਲਤ ਰੁਝਾਨ ਹੈ ਫੈਡਰਲ ਸਟਰਕਚਰ ਦੇ ਵਿੱਚ, ਡੈਮੋਕ੍ਰੇਟਿਕ ਢਾਂਚੇ ਦੇ ਵਿੱਚ, ਜਮਹੂਰੀ ਪ੍ਰਣਾਲੀ ਦੇ ਵਿੱਚ ਜੀ। ਪਰ ਇਹਦੇ ਨਾਲ ਜੁੜਿਆ ਇੱਕ ਹੋਰ ਮੁੱਦਾ ਹੈ, ਉਹ ਮੁੱਦਾ ਹੈਗਾ ਇਨਵਾਇਰਮੈਂਟ ਦਾ, ਵਾਈਲਡ ਲਾਈਫ ਦਾ, ਲਾਅ ਦੀ ਵਾਇਲੇਸ਼ਨ ਦਾ। ਜਿਹੜੇ ਬੰਦੇ ਤਾਕਤਵਰ ਨੇ, ਰਸੂਖਵਾਨ ਨੇ, ਉਹ ਨਹੀਂ ਸਮਝਦੇ ਇਹਨਾਂ ਕਾਨੂੰਨਾਂ ਨੂੰ ਜਾਂ ਬਾਕੀ ਦੇ ਕੁਛ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਗੌਰਮੈਂਟਾਂ ਕਿਉਂ ਝਿਜਕਦੀਆਂ ਨੇ, ਖਾਸ ਤੌਰ ਤੇ ਉਹ ਗੌਰਮੈਂਟ ਜਿਹੜੀ ਬਦਲਾਅ ਦੀ ਸਿਆਸਤ ਦੀ ਗੱਲ ਕਰਦੀ ਹੋਵੇ, ਜਿਹੜੀ ਇਹ ਕਹਿੰਦੀ ਹੋਵੇ ਸਾਡਾ ਕੋਈ ਬੈਗੇਜ ਨਹੀਂ ਹੈ, ਅਸੀਂ ਤਾਂ ਸਭ ਨੂੰ ਅੰਦਰ ਕਰਾਂਗੇ ਜਿਹੜੇ ਵੀ ਇਹੋ ਜਿਹੇ ਹੋਏ ਤੇ ਬਾਕੀ ਦੀਆਂ ਚੀਜ਼ਾਂ, ਜੇ ਉਹਨਾਂ ਗੱਲਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ ਤਾਂ ਗੌਰਮੈਂਟ ਦੀ ਨੀਅਤ ਤੇ, ਉਹਦੇ ਉਦੇਸ਼ ਤੇ, ਉਹਦਾ ਲੋਕਾਂ ਨਾਲ ਕੀਤੀ ਗਈ ਦਾਅਵੇਦਾਰੀ ਤੇ, ਇਹਨਾਂ ਸਾਰੀਆਂ ਗੱਲਾਂ ਨੂੰ ਕੀ ਕਿਹਾ ਜਾਏ, ਕੀ ਮੰਨਿਆ ਜਾਏ ਕਿ ਤੁਸੀਂ ਕੀ ਕਰ ਰਹੇ ਹੋ ਕੀ ਨਹੀਂ ਕਰ ਰਹੇ। ਇਹ ਬਹੁਤ ਸੀਰੀਅਸ ਇਨਵਾਇਰਮੈਂਟ ਦਾ ਮੁੱਦਾ ਹੈ। ਤੁਸੀਂ ਦੇਖੋ ਕਿ ਇਦੋਂ ਪਹਿਲਾਂ ਜੀਰੇ ਦੇ ਵਿੱਚ 1 ਸਾਲ ਤੋਂ ਵੱਧ ਲਗਭਗ ਹੋ ਗਿਆ ਲੋਕਾਂ ਨੂੰ ਬੈਠੇ, ਪੋਲੂਸ਼ਨ ਦਾ ਮਾਮਲਾ ਸੀ, ਫੈਕਟਰੀ ਦਾ ਮਾਮਲਾ ਸੀ, ਪਹਿਲਾਂ ਤਾਂ ਫਟਾਫਟ ਪੈਸੇ ਵੀ ਭਰਤੇ ਸਰਕਾਰ ਨੇ ਇੰਡਸਟਰੀਲਿਸਟ ਨੂੰ ਦੇ ਤੇ, ਫਿਰ ਵੱਡਾ ਰੌਲਾ ਚੱਲਿਆ, ਫਿਰ ਹਾਈ ਕੋਰਟ ਦੇ ਕਰਕੇ ਉਹਨੂੰ ਉਠਾਉਣ ਦੀ ਗੱਲ ਕੀਤੀ, ਲੋਕ ਜ਼ਿਆਦਾ ਇਕੱਠੇ ਹੋ ਗਏ, ਫਿਰ ਵਿਡਰਾ ਕਰ ਲਿਆ, ਔਰ ਫਿਰ ਵਿਡਰਾ ਕਰਕੇ ਕਹਿੰਦੇ ਸੀ ਉਹਦਾ ਸੈਂਕਸ਼ਨ ਵਾਪਸ ਲੈ ਲਈ, NOC ਵਾਪਸ ਲੈ ਲਈ, ਅਜੇ ਵੀ ਉਹ ਧਰਨਾ ਚੱਲਦਾ, ਅਜੇ ਉਹੀ ਮਾਮਲਾ ਉੱਥੇ ਹੈ। ਉਹਦੇ 'ਚ ਕੀ ਬਾਕੀ ਰਿਹਾ ਕੀ ਨਹੀਂ, ਗੌਰਮੈਂਟ ਸੱਦ ਕੇ ਉਹਨਾਂ ਬੰਦਿਆਂ ਨਾਲ ਗੱਲ ਕਰਕੇ ਉਹਨੂੰ ਨਿਬੇੜਦੀ ਕਿਉਂ ਨਹੀਂ ਆ ਉਸ ਮਾਮਲੇ ਨੂੰ, ਕਿਤੇ ਸਮਝ ਆਉਂਦਾ। ਔਰ ਇਸੇ ਤਰ੍ਹਾਂ ਬੁੱਢੇ ਨਾਲੇ ਦੇ ਮਾਮਲੇ ਦੇ ਵਿੱਚ ਹੈ, ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਬਾਦਲ ਸਾਹਿਬ ਦੇ ਸਾਹਮਣੇ ਵੀ ਲੋਕਾਂ ਨੇ ਦੇਖਿਆ ਕਿ ਗਲਾਸ ਭਰ ਲੋਕਾਂ ਨੇ ਦਿੱਤੇ ਵੀ ਇਹਨੂੰ ਪੀਤਾ ਜਾ ਸਕਦਾ ਪਾਣੀ, ਕਿਸੇ ਨੇ ਬੋਤਲਾਂ ਭਰ ਲਿਆਂਦੀਆਂ, ਕਿਸੇ ਨੇ ਕੁਝ ਕੀਤਾ, ਕਿਸੇ ਸਰਕਾਰ ਚ ਕਿਸੇ ਦਾ ਵਾਲ ਵਿੰਗਾ ਨਹੀਂ ਹੋਇਆ ਤੇ ਨਾ ਅੱਜ ਹੋ ਰਿਹਾ। ਇਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਵਾਤਾਵਰਨ ਦੇ ਵੱਡੇ ਮੁੱਦੇ ਨੇ, ਵਿਆਪਕ ਮੁੱਦੇ ਨੇ ਤੇ ਵੱਖ ਵੱਖ ਮਾਮਲੇ ਤੇ, ਹੁਣ ਤਾਂ ਜਿਹੜੇ ਮੁੱਦੇ ਜਿਹੜੇ ਤੁਹਾਡੇ ਨਾਲ ਨੇ ਬੰਦੇ, ਕੀ ਇਹ ਕਾਰਵਾਈ ਹੋਏਗੀ? MLA ਖਡੂਰ ਸਾਹਿਬ ਤੇ SSP ਦੇ ਦਰਮਿਆਨ ਜੋ ਹੋ ਰਿਹਾ ਸੀ ਤੇ ਮਾਈਨਿੰਗ ਦੇ ਮਾਮਲਾ ਕਿੱਧਰ ਗਿਆ, ਕੀ ਹੋ ਗਿਆ? MLA ਤੁਹਾਡਾ ਠੀਕ ਹੈ ਜਾਂ ਨਹੀਂ? ਇਹਦੀ ਕੋਈ ਜਾਂਚ ਉਹਦੇ ਰਿਸ਼ਤੇਦਾਰ ਕਰਦੇ ਸੀ ਜਾਂ ਨਹੀਂ ਕਰਦੇ ਸੀ? ਇਹਦੇ ਤੋਂ ਕੀ ਮਾਨਾ ਕੱਢਿਆ ਜਾਏ ਕਿ ਜਦੋਂ ਉਧਰ ਨੂੰ ਜਾਏਗਾ? ਤਾਂ ਜੇ ਗੌਰਮੈਂਟ ਦੀ ਅਪਰੋਚ ਇਹ ਹੋਏਗੀ ਤਾਂ ਖਾਸ ਤੌਰ ਤੇ ਇੱਕ ਤਾਂ ਹੋਊਗਾ ਨੋਰਮਲ MLA, ਮੋਹਾਲੀ ਵਾਲਾ MLA ਨੋਰਮਲ MLA ਨੀ, ਉਹ ਸਦਾਬਹਾਰ MLA ਟਾਈਪ ਹੈ ਜਿਹਦੇ ਚ ਸਾਰੇ ਪੋਲੀਟੀਸ਼ੀਅਨਾਂ ਦਾ ਮੇਨ, ਕੋਈ ਪਾਰਟੀ ਨਹੀਂ ਹੈ ਜਿਹਦੇ ਪੋਲੀਟੀਸ਼ੀਅਨ ਦਾ ਪੈਸਾ ਉਹਨਾਂ ਦੇ ਥਰੂ ਨਹੀਂ ਲੱਗਿਆ ਹੋਊਗਾ, ਤੇ ਕੋਈ ਬਿਊਰੋਕਰੇਟ ਨਹੀਂ ਵੱਡੇ ਜਿਹਨਾਂ ਨੇ ਪੈਸਾ ਕਿਸੇ ਰੀਅਲ ਸਟੇਟ ਚ ਲਾਇਆ ਹੋਊ, ਨਹੀਂ ਲੱਗਿਆ ਹੋਏਗਾ। ਇਹ ਪਰਮਾਨੈਂਟ ਗੌਰਮੈਂਟ ਟਾਈਪ ਦਾ ਇੱਕ ਸਿਸਟਮ ਹੈ, ਤਾਂ ਉੱਥੇ ਤਾਂ ਜਾਂਦੇ ਜਾਂਦੇ ਸਾਹ ਚੜ ਜਾਂਦਾ ਹੋਣਾ ਗੌਰਮੈਂਟਾਂ ਨੂੰ ਬਹੁਤ ਜ਼ਿਆਦਾ। ਮੇਰਾ ਖਿਆਲ ਹੈ ਉੱਥੇ ਤਾਂ ਕਾਰਵਾਈ ਹੋਏ, ਇਹ ਬੜਾ ਔਖਾ ਜਿਹਾ ਕੰਮ ਹੈ ਜੇਕਰ ਦੇਖਿਆ ਜਾਏ ਉਸ ਮਾਮਲੇ ਦੇ ਵਿੱਚ। ਜੱਜਮੈਂਟ ਸੁਪਰੀਮ ਕੋਰਟ ਦੀ ਹੋਏ, ਜੱਜਮੈਂਟ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਹੋਏ, ਜੱਜਮੈਂਟਾਂ ਜਿਹਨਾਂ ਮਰਜ਼ੀਆਂ ਹੋਣ, ਜੱਜਮੈਂਟਾਂ ਉਹ ਫਾਲੋ ਕੀਤੀਆਂ ਜਾਂਦੀਆਂ ਨੇ ਜਿੱਥੇ ਜਾ ਕੇ ਤੁਸੀਂ ਸੌਖੇ ਰੋਹਬ ਦਾਬ ਵੀ ਪਾ ਸਕਦੇ ਹੋ ਤੇ ਬਾਕੀ ਚੀਜ਼ਾਂ ਵੀ ਹੋ ਸਕਦੀਆਂ ਨੇ। ਦੂਜੀਆਂ ਜੱਜਮੈਂਟਾਂ ਰਾਹ ਚ ਦਮ ਤੋੜ ਜਾਂਦੀਆਂ ਨੇ, ਬਹੁਤ ਸਾਰੀਆਂ ਜੱਜਮੈਂਟਾਂ ਨੇ ਕੋਰਟਾਂ ਦੀਆਂ, ਜੇ ਗਿਣਾਉਣ ਲੱਗੋ ਤਾਂ ਦਰਜਣਾਂ ਗਿਣਾਈਆਂ ਜਾ ਸਕਦੀਆਂ ਨੇ ਜਿਹੜੀਆਂ ਜਾਂਦੇ ਜਾਂਦੇ ਦਮ ਤੋੜ ਗਈਆਂ ਬੰਦੇ ਦੇ ਬਰੂਹਾਂ ਤੱਕ। ਤੇ ਇਹ ਬਹੁਤ ਬੜੇ ਮਾਮਲੇ ਨੇ, ਇਹਨਾਂ ਨੂੰ ਸੀਰੀਅਸਲੀ, ਇਨਵਾਇਰਮੈਂਟ ਬੁਨਿਆਦੀ ਮੁੱਦਾ ਹੈ ਦੁਨੀਆ ਦਾ, ਦੇਸ਼ ਦਾ, ਤੇ ਅੱਜ ਕੱਲ੍ਹ ਪੰਜਾਬ ਦਾ ਵੀ ਸਭ ਤੋਂ ਨੰਬਰ 1 ਮਾਨ ਮੁੱਦਾ ਹੈ, ਕਿਉਂਕਿ ਉਹਦੇ ਨਾਲ ਇਹ ਸਾਡੀ ਹੋਂਦ ਦਾ ਕੁਐਸਚਨ ਹੈ, ਸਾਡੀ ਸਿਹਤ ਦਾ ਸਵਾਲ ਹੈ, ਤੰਦਰੁਸਤ ਰਹਿਣਾ ਜਾਂ ਨਹੀਂ ਇਹਨਾਂ ਦਾ ਸਵਾਲ ਨੇ ਇਹ। ਤੇ ਜੇਕਰ ਇਹਨੂੰ ਐਡਰੈਸ ਨਹੀਂ ਗੌਰਮੈਂਟਾਂ ਕਰਦੀਆਂ ਉਸ ਸਿਸਟਮ ਮੁੱਦੇ ਨੂੰ ਤਾਂ ਇੱਕ ਗਲਤ ਗੱਲ ਹੈ। ਫਿਰ ਜੇ ਉਹੋ ਜਿਹੇ ਮੁੱਦਿਆਂ ਨੂੰ ਜਿਹੜੇ ਵੱਡੇ ਨੇ ਗਵਰਨਰ ਇੱਧਰੋਂ ਆ ਕੇ ਅਸੀਂ ਉਹਦਾ ਪੈਰ ਫਸਾਉਣ ਜੋਗਾ ਕਰਦੇ ਹਾਂ ਇਹਨਾਂ ਮੁੱਦਿਆਂ ਦੇ ਉੱਤੇ ਜਾ ਕੇ, ਤਾਂ ਡੈਮੋਕ੍ਰੇਟਿਕ ਵੈਲਿਊ ਸਿਸਟਮ ਵੀ ਕੰਪਰੋਮਾਈਜ਼ ਹੁੰਦਾ। ਇਸ ਲਈ ਦੋ ਗੱਲਾਂ ਨੇ, ਇਹ ਤੇ ਅਮਲ ਕਰਨਾ ਇਲੈਕਟਡ ਗੌਰਮੈਂਟ ਦਾ ਬੜਾ ਜ਼ਰੂਰੀ, ਉਹਦੀ ਡਿਊਟੀ ਹੈ, ਜ਼ਿੰਮੇਵਾਰੀ ਹੈ,
ਲੋਕਾਂ ਦੇ ਜਾਨ ਮਾਲ ਦੀ ਰਾਖੀ ਦੀ, ਲੋਕਾਂ ਦੀ ਜ਼ਿੰਦਗੀ ਦੀ ਪਰਵਾਹ ਕਰਨਾ ਗੌਰਮੈਂਟ ਵਾਲੀ ਨੰਬਰ ਵਨ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਪਰ ਗਵਰਨਰ ਦਾ ਕੋਈ ਰੋਲ ਨਹੀਂ ਹੈ ਇਸ ਮਾਮਲੇ ਦੇ ਵਿੱਚ, ਜਾ ਕੇ ਚਿੱਠੀਆਂ ਲੀਕ ਕਰਕੇ ਜਾਂ ਉਹ ਵਿਰੋਧੀ ਧਿਰ ਦਾ ਰੋਲ ਪਲੇ ਕਰਨ। ਇਹ ਕੋਈ ਕਾਨਸਟੀਟਿਊਸ਼ਨ ਨਹੀਂ ਕਹਿੰਦਾ, ਕੋਈ ਡੈਮੋਕ੍ਰੈਟਿਕ ਵੈਲਿਊਸ ਨਹੀਂ ਕਹਿੰਦਾ। ਉਠਾਏ ਮੁੱਦੇ ਨਾਲ ਤਾਂ ਸਹਿਮਤੀ ਹੈ, ਚੰਗਾ ਲੱਗਦਾ ਇਹੋ ਜਿਹੇ ਮੁੱਦੇ ਉੱਠਣ, ਪਰ ਇਹ ਗਵਰਨਰ ਉਠਾਏ ਤੇ ਉੱਤੇ ਸਾਨੂੰ ਇਤਰਾਜ਼ ਆ। ਸਾਡੀ ਇਹ ਸਟੇਟਮੈਂਟ ਨੋਟ ਕਰ ਲਈ ਜਾਏ ਜੀ। ਲੇਕਿਨ ਸਰਦਾਰ ਹਮੀਰ ਸਿੰਘ ਹੋਰਾਂ ਨੇ ਜਿਹੜੀ ਬਹੁਤ ਅਹਿਮ ਗੱਲ ਕੀਤੀ, ਮੈਂ ਉਹ 'ਚੋਂ ਮਾੜਾ ਜਿਹਾ ਹਾਸੇ ਠੱਠੇ ਜੇ ਗੱਲ ਕਰ ਲਵਾਂ ਜੇ ਆਗਿਆ ਹੋਵੇ, ਵੀ ਜੇ ਇੰਨੇ ਲੋਕਾਂ ਦੇ ਘਰ ਵਸਾਏ ਆ ਕੁਲਵੰਸਿਓ ਨੇ, ਇੰਨੇ ਪੋਲੀਟੀਸ਼ੀਅਨਸ ਦਾ ਮਾੜਾ ਮੋਟਾ ਹੱਥ ਤੋਰੀ ਤੋਰੀ ਫੁਲਕਾ ਚੱਲਿਆ, ਅਸੀਂ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਐਵੇਂ ਕਿਰਾਏ ਦੇ ਦਫ਼ਤਰ ਲਈ ਫਿਰਦੇ ਹਾਂ। ਸਰਦਾਰ ਜਗਤਾਰ ਸਿੰਘ ਜੀ, ਆਹ ਜਿੰਨੇ ਪ੍ਰੈਸ ਵਾਲੇ, ਇਹਨਾਂ ਨੂੰ ਵੀ ਇੱਕ ਇੱਕ ਦਫ਼ਤਰ ਮਾੜਾ ਮੋਟਾ ਇਹਨਾਂ ਨੂੰ ਅਲਾਟ ਕਰਨਾ ਚਾਹੀਦਾ, ਜੇ ਇੰਨੀਆਂ ਇੰਨੀਆਂ ਖੁੱਲੀਆਂ ਜ਼ਮੀਨਾਂ ਸਰਕਾਰੀ ਜਾਂ ਸਰਕਾਰੀ ਟਾਈਪ ਦੀਆਂ ਕੀਤੀਆਂ ਹੋਈਆਂ ਤਾਂ ਕੀ ਫਰਕ ਪੈਂਦਾ ਏਡੀਆਂ ਮੋਟੀਆਂ ਸਾਮੀਆਂ ਨੂੰ ਜੀ। ਖੈਰ ਹਾਸਾ ਠੱਠਾ ਹੀ ਹੈ, ਇਹਨੂੰ ਐਵੇਂ ਹੀ ਲਿਆ ਜਾਏ। ਤੁਸੀਂ, ਮੈਂ ਸੀਰੀਅਸਲੀ ਗੱਲ ਕਰ ਦਿੰਦਾ, ਸਾਡੇ ਇੱਕ ਅਖਬਾਰ ਸਮੂਹ ਦੇ ਇੰਪਲਾਈ ਦੀਆਂ ਇੱਥੇ 5-6 ਸੁਸਾਇਟੀਜ਼ ਆ ਆਸੇ ਪਾਸੇ, ਚੰਡੀਗੜ੍ਹ 'ਚ ਵੀ ਅਤੇ ਆਸੇ ਪਾਸੇ ਵੀ, ਉਹ ਰੀਅਲ ਇਸਟੇਟ ਦਾ ਕੰਮ ਵੀ ਨਾਲ ਕਰਦੇ ਹੁੰਦੇ ਸੀ। ਸੋ ਚੰਡੀਗੜ੍ਹ ਦੇ ਸੈਕਟਰੀਏਟ ਦੇ ਉੱਪਰਲੇ ਪਾਸੇ ਨਾ ਤੁਸੀਂ ਜਾਓ, ਉਹ ਸਾਰੀ ਇਲੀਗਲ ਕੰਸਟਰਕਸ਼ਨ ਕਿਸੇ ਵੇਲੇ ਹੋਈ ਸੀਗੀ, ਉਹ ਹੌਲੀ ਹੌਲੀ ਲੀਗਲਾਈਜ਼ ਹੋ ਗਈ। ਚਲੋ ਆਪਣਾ ਇਸ਼ੂ ਉਹ ਨਹੀਂ ਹੈ, ਆਪਾਂ ਤਾਂ ਗੱਲ ਕਰ ਰਹੇ ਹਾਂ ਕਾਂਸਲ ਵਾਲੇ ਪਾਸੇ ਦੀ। ਮੈਨੂੰ ਪਿੰਡ ਦਾ ਨਾਂ ਨੀ ਪਤਾ, ਸੈਕਟਰੀਏਟ ਦੇ ਬਿਲਕੁਲ ਪਿਛਲੇ ਪਾਸੇ ਆ, ਕਾਂਸਲ ਹੀ ਆ, ਕਾਂਸਲ ਹੀ ਤਾਂ ਨੂੰ ਚੜ ਕੇ ਮੜਾ ਜਾ। ਹਾਂ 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 ਤੇ ਨਹੀਂ, ਆਪਾਂ ਤਾਂ ਗੱਲ ਕਰ ਰਹੇ ਹਾਂ ਗਵਰਨਰ ਸਾਹਿਬ ਦੀ। ਚਲੋ ਉਧਰ ਜਿਸ ਰੋਲ ਦੇ ਵਿੱਚ ਗਵਰਨਰ ਸਾਹਿਬ ਆ ਰਹੇ ਹੈ, ਇਹ ਗਵਰਨਰ ਦਾ ਰੋਲ ਨਹੀਂ ਹੁੰਦਾ, ਇਹ ਮਾਈਕਰੋ ਗਵਰਨੈਂਸ ਦੇ ਲੈਵਲ ਤੇ ਇੰਟਰਫੀਅਰ ਕਰਨ ਲੱਗੇ। ਸਰਕਾਰ ਦਾ, ਗਵਰਨਰ ਦਾ ਰੋਲ ਸਰਕਾਰ ਦੇ ਕੰਮਾਂ 'ਚ ਇੰਟਰਫੀਅਰ ਕਰਨ ਦਾ ਨਹੀਂ ਹੈ। ਗਵਰਨਰ ਨੂੰ ਦੇ ਜਿਹੜਾ ਆਫਿਸ ਹੈ, ਜਿਹੜੇ ਇਹਦੀ ਇੰਟਰਪ੍ਰਟੇਸ਼ਨ ਤੇ ਪਰਸੈਪਸ਼ਨ ਦੋਵੇਂ, ਉਹ ਇਹ ਹੈ ਕਿ ਪੋਸਟ ਆਫਿਸ ਹੈ ਵੱਧ ਤੋਂ ਵੱਧ। ਜੇ ਕੋਈ ਡੈਪੂਟੇਸ਼ਨ ਗਵਰਨਰ ਸਾਹਿਬ ਨੂੰ ਮਿਲਦਾ ਹੈ, ਕੋਈ ਮੈਮੋਰੈਂਡਮ ਦਿੰਦਾ ਹੈ, ਤਾਂ ਗਵਰਨਰ ਸਾਹਿਬ ਦਾ ਰੋਲ ਤਾਂ ਸਿਰਫ ਇੰਨਾ ਹੈ ਕਿ ਉਹ ਮੈਮੋਰੈਂਡਮ ਫਾਰਵਰਡ ਕਰ ਦੇਣ ਸਰਕਾਰ ਨੂੰ। ਕੇਂਦਰ 'ਚ ਪ੍ਰੈਜੀਡੈਂਟ ਦਾ ਰੋਲ ਵੀ ਇਹੀ ਹੈ। ਕਦੇ ਸੁਣਿਆ ਕਿ ਪ੍ਰੈਜੀਡੈਂਟ ਨੇ ਨਰਿੰਦਰ ਮੋਦੀ ਸਰਕਾਰ ਦੇ ਕੋਈ ਐਕਸਪਲੇਨੇਸ਼ਨ ਕਾਲ ਕੀਤੀ ਹੋਈ ਜੇ ਸਾਡੇ ਗਵਰਨਰ ਸਾਹਿਬ ਕਰਦੇ ਹੈ? ਪੈਟਰਨ ਤਾਂ ਸੇਮ ਹੈ ਔਰ ਪਾਵਰ ਸੇਮ ਹੈ ਸਟੇਟ ਤੇ ਕੇਂਦਰ ਦੇ ਵਿੱਚ, ਉੱਥੇ ਪ੍ਰੈਜੀਡੈਂਟ ਆਫ ਇੰਡੀਆ, ਪੈਟਰਨ ਸੇਮ ਹੈ ਗਵਰਨਰ ਦਾ। ਕੀ ਕਦੇ ਸੁਣਿਆ ਕਿ ਪ੍ਰੈਜੀਡੈਂਟ ਨੇ ਕਦੇ ਇਸ ਤਰ੍ਹਾਂ ਇੰਟਰਫੀਅਰ ਕੀਤਾ ਹੋਵੇ? ਉਹੀ ਚੀਜ਼ ਇੱਥੇ ਹੈ, ਇਹ ਗਵਰਨਰ ਸਾਹਿਬ ਦਾ ਰੋਲ ਨਹੀਂ ਹੈ। ਸੋ ਜੋ ਇਹ, ਮੈਂ ਇਸ ਗੱਲ 'ਚ ਨਹੀਂ ਪੈਂਦਾ ਕਿ ਕਿਸੇ MLA ਨੇ ਇਨਵਾਇਰਮੈਂਟ ਦੀ ਵਾਇਲੇਸ਼ਨ ਕੀਤੀ ਹੈ ਅਤੇ ਉਹਦੇ ਬਾਰੇ ਟੇਕਅਪ ਕਰ ਰਹੇ ਹੈ, ਦਿਸ ਇਜ਼ ਨਾਟ ਹਿਜ਼ ਰੋਲ। ਇਹ ਤਾਂ ਗੌਰਮੈਂਟ ਨੇ, ਜੇ ਕੇਂਦਰ ਦੇ ਕੋਲ ਕੋਈ ਸ਼ਿਕਾਇਤ ਆਈ ਹੈ, ਉਹਨਾਂ ਨੇ ਕੋਈ ਸਟੱਡੀ ਕੀਤੀ ਹੈ, ਉਹ ਮਾਰ ਕਰਨਗੇ ਸਟੇਟ ਗੌਰਮੈਂਟ ਨੂੰ ਵੀ ਤੁਸੀਂ ਦੱਸੋ ਵੀ ਇਹ 'ਤੇ ਕੀ ਐਕਸ਼ਨ ਲੈ ਰਹੇ। ਗਵਰਨਰ ਦਾ ਕੀ ਰੋਲ ਹੈ ਇਹਦੇ ਵਿੱਚ? ਗਵਰਨਰ ਪੁੱਛਣ ਵਾਲਾ ਕੌਣ ਹੈ ਭਾਈ ਸਟੇਟ ਗੌਰਮੈਂਟ ਨੂੰ ਕਿ ਤੁਸੀਂ ਇਹ 'ਤੇ ਕੀ ਐਕਸ਼ਨ ਲੈ ਰਹੇ ਹੋ? ਸੋ ਇਹ ਬੇਸਿਕਲੀ ਜਿਹੜਾ ਐਕਸ਼ਨ ਹੈ ਉਹ ਗਲਤ ਹੈ। ਬਾਕੀ ਰਹੀ ਵਾਇਲੇਸ਼ਨ ਦੀ, ਜਿਹੜੀ ਇਹ ਇਨਵਾਇਰਮੈਂਟਲ ਵਾਇਲੇਸ਼ਨ ਹੈ ਚੰਡੀਗੜ੍ਹ ਦੇ ਆਸੇ ਪਾਸੇ, ਹਰਿਆਣੇ 'ਚ ਵੀ ਅਤੇ ਪੰਜਾਬ ਦੇ ਵਿੱਚ ਵੀ, ਇਹ ਬਹੁਤ ਵੱਡਾ ਸਕੈਮ ਹੈ। ਇਹ ਇਸ਼ੂ ਕੋਈ ਨਵਾਂ ਨਹੀਂ ਹੈ, ਬੜੀ ਵਾਰੀ ਇਹ ਮਸਲੇ ਉੱਠ ਚੁੱਕੇ ਹੈ। ਹਰਿਆਣੇ ਦੇ ਵਿੱਚ ਵੀ ਅਫਸਰਾਂ ਨੇ ਆਸੇ ਪਾਸੇ ਸਾਰੀਆਂ ਜ਼ਮੀਨਾਂ ਲੈ ਲਈਆਂ ਸੀ, ਬੜੇ ਪੁਰਾਣਾ ਇਸ਼ੂ ਚੱਲਦਾ ਆ ਰਿਹਾ। ਪੰਜਾਬ 'ਚ ਵੀ ਇਹੀ ਹੈ, ਕਿਸੇ 20 ਸਾਲ ਪਹਿਲਾਂ ਤੱਕ ਤਾਂ ਆਲਮੋਸਟ ਇੱਥੇ ਕੋਈ ਜ਼ਮੀਨ ਖਰੀਦਦਾ ਹੀ ਨਹੀਂ ਸੀ ਪਿੰਡਾਂ ਦੇ ਵਿੱਚ। ਇਹ ਪੰਜਾਬ ਵਾਲੇ ਪਿੰਡ ਤਾਂ ਖਾਸ ਕਰਕੇ ਸਾਰੇ ਇੱਥੇ, ਇਹ ਘਾਹ ਹੁੰਦਾ ਸੀ ਜਿਹਦਾ ਆਪਣਾ ਪੇਪਰ ਬਣਦਾ ਸੀਗਾ, ਅਤਲੀ ਗਰੀਬੀ ਸੀ ਇਹਨਾਂ ਪਿੰਡਾਂ ਦੇ ਵਿੱਚ। ਜਦੋਂ ਅਸਰਾਂ ਦੀ ਨਿਗਾਹ ਇਸ ਪਾਸੇ ਹੋਈ ਅਤੇ ਉਸ ਤੋਂ ਬਾਅਦ ਜ਼ਮੀਨਾਂ ਦੀ ਕੀਮਤ ਚੜ੍ਹਦੀ ਸ਼ੁਰੂ ਹੋ ਗਈ, ਉਸ ਸ਼ੁਰੂ ਦੇ ਵਿੱਚ ਸਾਰੀਆਂ ਹੀ ਵਾਇਲੇਸ਼ਨ ਸੀਗੀਆਂ ਇਨਵਾਇਰਮੈਂਟ ਦੀਆਂ। ਸੋ ਤਾਂ ਮੈਂ ਕਿਹਾ ਇਹ ਬਹੁਤ ਵੱਡਾ ਸਕੈਮ ਹੈ ਅਤੇ ਇਹਨੂੰ ਕੋਈ ਹੱਥ ਹੀ ਨਹੀਂ ਪਾ ਸਕਦਾ। ਸੋ ਗਵਰਨਰ ਸਾਹਿਬ ਤਾਂ ਐਵੇਂ ਉਹਨਾਂ ਨੇ ਚਿੱਠੀ ਭੇਜਤੀ, ਆਪਣਾ ਦਿਲ ਪਰਚਾ ਲੈਂਦੇ, ਲੇਕਿਨ ਇਹ ਰੋਲ ਉਹਨਾਂ ਦਾ ਨਹੀਂ ਹੈ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਸਰਦਾਰ ਜਗਤਾਰ ਸਿੰਘ ਜੀ, ਇਹ ਜੋ ਕੁਛ ਵਾਪਰ ਰਿਹਾ, ਜਿਸ ਤਰੀਕੇ ਨਾਲ ਇਹ ਵਾਪਰ ਰਿਹਾ, ਜਿਵੇਂ ਜਿਵੇਂ ਗਵਰਨਰ ਔਰ ਮੁੱਖ ਮੰਤਰੀ ਦੇ ਵਿੱਚ ਟਕਰਾਅ ਹੈ, ਘੱਟੋ ਘੱਟ ਕੁਛ ਮਰਿਆਦਾਵਾਂ ਅਤੇ ਕੁਝ ਹੋਰ ਚੀਜ਼ਾਂ ਜਿਹਨਾਂ ਨੂੰ ਦੋਨੋਂ ਪਾਸਿਓਂ ਮੇਨਟੇਨ ਕਰਨਾ ਹੁੰਦਾ, ਉਹਦੀ ਉਲੰਘਣਾ ਹੋਈ ਹੈ, ਹੁਣ ਤੱਕ ਵੀ ਹੋ ਰਹੀ ਹੈ। ਔਰ ਰਸਮੀ ਜਿਹੜੀ ਅੱਗੇ ਗੱਲਬਾਤ ਹੁੰਦੀ ਹੈ ਸਰਕਾਰਾਂ ਅਤੇ ਰਾਜ ਭਵਨ ਦੇ ਵਿੱਚ, ਜਿਹੜਾ ਪੁਲ ਦਾ ਕੰਮ ਜਿੰਨਾ ਕਰਨਾ ਹੁੰਦਾ, ਉਹ ਸਾਰੇ ਚੈਨਲ ਮੈਨੂੰ ਲੱਗਦਾ ਜਿਵੇਂ ਗੈਰ ਪ੍ਰਸੰਗਕ ਹੋ ਗਏ। ਰਹਿ ਗਏ ਆਪਾਂ ਅਗਲੇ ਮਾਮਲੇ 'ਤੇ ਚੱਲਦੇ ਹਾਂ। ਸਰਦਾਰ ਹਮੀਰ ਸਿੰਘ ਜੀ,
परमहंस सिंह बंटी रमाणा फरीदकोट तो आउंदे आ जो उसके सबका प्रधान ने हुण जनरल सैकटरी आ शायद जे मैं गलत नहीं हाँ तो श्रोमणी अकाली दल दे उन्हां दी गिरफ्तारी तो बाद काफी वड्डा रौला पै गया और वो रौला सुखबीर सिंह बादल मौके ते पहुंचे वो एस एस पी दफ्तर दे विच गए उत्थे वो एस एस पी नाल टैलीफोनिकली गल कर रहे सीगे और इहदे विच वो दावा करते हैं कि जिस तरह कोई ये कहा गया कि वीडियो एडिट करके इहनूं अगे वधाया गया दस्या जावे कि यह वीडियो पहली बारी सिर्फ बंटी रमाणा दे पेज तो हुई है जां ये ओरिजिनली कितों होर हुई है तो सिर्फ शेयर की गई है और इस तो पहला इतने कितने कोई परचा होया जो बाकी गल और दूजी गल भी कह रहे हैं कि फिर मेरे खिलाफ बहुत सारी इस तरह का कंटेंट पिया तो मैं भी असी हजारा ही एप्लीकेशन दे देने हैं जां देने लई रेडी है और एक गल यह भी कह रहे हैं कि हुण जिहड़ा भी मेरे खिलाफ बोलूगा मैं उहदे ते परचा दर्ज कराऊंगा। पंजाब दे विच इह राजनीति किहो जिही हो गई है मतलब ये इहदा मतलब है कि हुण सारे दा सारा विरोध परचियां तक सीमित हो चुका है। इस बारे आम आम आदमी पार्टी बारे कहा जा रहा है भी ये घटो घट चलो आम लोगों की परचियां की राजनीति तो अजे बचा ही है। सो तुसीं इहनूं सारे मामले नूं किवें समझ रहे हो? बंटी रमाणा हुण तक मेरे ख्याल अंदर ने उन्हां नूं परचा दर्ज करके हुणे मालविंदर सिंह कंग बोल रहे सीगे कि श्रोमणी अकाली दल का वड्डा इतिहास सी ਉਹ ਝਬਾਲ ਸਾਹਿਬ ਦਾ ਜ਼ਿਕਰ ਕਰ ਰਹੇ ਸੀ, ਬਾਬਾ ਖੜਕ ਸਿੰਘ ਦਾ ਵਿਰਾਸਤ ਦੀ ਗੱਲ ਕਰ ਰਹੇ ਸੀ ਔਰ ਇਹ ਵੀ ਕਹਿ ਰਹੇ ਸੀ ਕਿ ਹੁਣ ਦੇਖੋ ਇਹਨਾਂ ਦੇ ਲੀਡਰ ਕੀ ਕਰ ਰਹੇ ਆ, ਬਿਕਰਮ ਮਜੀਠੀਆ ਛੋਲਿਆਂ ਕੁਲਚਿਆਂ ਦੇ ਉੱਤੇ ਪ੍ਰੈਸ ਕਾਨਫਰੰਸਾਂ ਕਰਕੇ ਜੀ ਵਧਾਉਣਾ ਚਾਹੁੰਦੇ ਅਕਾਲੀ ਦਲ, ਸੁਖਬੀਰ ਬਾਦਲ ਕਿਹੋ ਜਿਹੇ ਔਰ ਇਹਨਾਂ ਦਾ ਉਹਨਾਂ ਦਾ ਦੋਸ਼ ਹੈ ਕਿ ਕਈ ਧਰਾਵਾਂ ਗਿਣਾ ਕੇ ਉਹਨਾਂ ਕਿਹਾ ਕਿ ਇਹ ਇਹਨਾਂ ਨੇ ਮੁੱਖ ਮੰਤਰੀ ਦੇ ਖਿਲਾਫ਼ ਉਹਨਾਂ ਦੀ ਸ਼ਾਨ ਦੇ ਖਿਲਾਫ਼ ਇਹ ਉਲੰਘਣਾਵਾਂ ਕੀਤੀਆਂ ਨੇ। ਤੁਸੀਂ ਇਹਨੂੰ ਕਿਵੇਂ ਓਵਰਆਲ ਲੈ ਰਹੇ ਹੋ ਸਾਰੇ ਨੂੰ, ਇਹਨੂੰ ਕਿਵੇਂ ਦੇਖੀਏ, ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਬਣਦਾ ਦੇਖ ਰਹੇ ਹਾਂ ਪੰਜਾਬ 'ਚ? ਮੈਨੂੰ ਲੱਗਦਾ ਕੇਵਲ ਪੰਜਾਬ 'ਚ ਨਹੀਂ, ਓਵਰਆਲ ਮਾਹੌਲ ਬਣਦਾ ਜਾ ਰਿਹਾ, ਦੇਸ਼ ਦੇ ਵਿੱਚ ਵੀ ਇਹੋ ਜਿਹਾ ਬਣਦਾ ਰਿਹਾ ਸਾਰੇ ਪਿੱਛੇ। ਔਰ ਇੱਕ ਬੀ ਡੈਮ ਹੈ ਮਤਲਬ ਸਵੀਡਨ ਆਧਾਰਿਤ ਵੱਡੀ ਕੰਪਨੀ, ਉਹ ਕਹਿੰਦੇ ਦੁਨੀਆ ਵੱਧਦਾ 72% ਆਬਾਦੀ ਜਿਹੜੀ ਹੈ ਉਹ ਤਾਨਾਸਾ ਰੂਲ ਦੇ ਹੇਠ ਆ ਰਹੀ ਹੈ। ਪਹਿਲਾਂ ਨਾਲ ਬਹੁਤ ਤੇਜ਼ੀ ਨਾਲ ਵੱਧ ਰਿਹਾ ਰੁਝਾਨ ਤਾਨਾਸਾ ਟਾਈਪ ਦਾ ਮਾਹੌਲ ਜਿਹੜਾ ਉਸ ਲੈਵਲ 'ਤੇ। ਔਰ ਸਾਡੇ ਕੋਲ ਬੰਦਾ ਜਿਹੜਾ ਅਹੁਦੇ 'ਤੇ ਬੈਠਾ ਉਹ ਤੇ ਦੇਸ਼ ਇੱਕੋ ਹੋ ਗਿਆ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ਼ ਕੋਈ ਕੁਛ ਕਹੇ ਉਹ ਕਹਿੰਦੇ ਦੇਸ਼ ਰਾਸ਼ਟਰ ਧਰੋਹ ਹੋ ਗਿਆ ਹੈ, ਜਿਵੇਂ ਉੱਥੇ ਪਰਚੇ ਦਰਜ ਹੁੰਦੇ ਨੇ। ਮਮਤਾ ਬੈਨਰਜੀ ਦੇ ਖਿਲਾਫ਼ ਵੈਸਟ ਬੰਗਾਲ ਦੇ ਵਿੱਚ ਇੱਕ ਨੇ ਕੇਵਲ ਕਵਿਤਾ ਲਿਖੀ ਸੀਗੀ, ਇੱਕ ਰਾਈਟਰ ਨੇ, ਉਹ ਵੀ ਚੱਕ ਕੇ ਅੰਦਰ ਕਿ ਤੁਸੀਂ ਮਮਤਾ ਬੈਨਰਜੀ ਦੀ ਸ਼ਖਸੀਅਤ ਨੂੰ ਡੀਫੇਮ ਕਰ ਰਹੇ ਹੋ। ਜਿਵੇਂ ਰਾਜ, ਰਾਸ਼ਟਰ, ਦੇਸ਼ ਜਿਹੜੇ ਮੇਨ ਲੀਡਰ ਨੇ ਉਹ ਉਹਨਾਂ ਦੀ ਪਛਾਣ ਉਹਨਾਂ ਦੇ ਬਰਾਬਰ ਹੋ ਗਈ, ਉਹ ਇੱਕ ਮਿੱਕ ਹੋ ਗਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਦੋਂ ਪਹਿਲਾਂ ਮੰਨਿਆ ਜਾਂਦਾ ਸੀ ਜੇ ਡੀਫੇਮ ਕਰਤਾ ਕੋਈ ਇੰਡੀਵਿਜੁਅਲ ਕਿਸੇ ਦੇ ਖਿਲਾਫ਼, ਗੁੰਮਰਾਹ ਕੋਣ, ਗਲਤ ਪ੍ਰਚਾਰ ਕਰਤਾ ਤਾਂ ਉਹ ਡੈਫਾਮੇਸ਼ਨ ਕਰਦਾ ਸੀ ਕਿ ਮੇਰੀ ਮਾਨਹਾਨੀ ਹੋ ਗਈ ਹੈ, ਮੇਰਾ ਰੈਪੂਟੇਸ਼ਨ ਖਰਾਬ ਹੋ ਗਿਆ। ਉਹ ਇੱਕ ਪਹਿਲਾਂ ਲੀਗਲ ਨੋਟਸ ਭੇਜਦਾ, ਫਿਰ ਮੁਕੱਦਮਾ, ਫਿਰ ਬਾਕੀ ਦਲੀਲਾਂ ਦਿੰਦਾ। ਉਹ ਇੱਕ ਲਾਅ ਆਲਰੇਡੀ ਕੰਟਰੀ 'ਚ ਬਣਿਆ ਹੋਇਆ। ਜਦੋਂ ਦਾ ਇਹ ਸਾਈਬਰ ਕ੍ਰਾਈਮ ਆਇਆ, ਜਿਹੜਾ ਆਈ ਟੀ ਦੇ ਰੂਲ 'ਚ ਬਣੇ ਨੇ ਜਾਂ ਵੱਖ ਵੱਖ ਚੀਜ਼ਾਂ ਬਣੀਆਂ ਨੇ, ਇਹਦੀ ਦੁਰਵਰਤੋਂ ਇਸ ਹੱਦ ਤੱਕ ਹੋਣ ਲੱਗ ਗਈ ਹੈ ਕਿ ਤੁਸੀਂ ਹਰ ਗੱਲ ਦੀ ਜ਼ੁਬਾਨਬੰਦੀ ਕਰ ਰਹੇ ਹੋ। ਇੱਕ ਟ੍ਰੈਂਡ ਚੱਲ ਪਿਆ, ਜਿਵੇਂ ਨੈਸ਼ਨਲ ਮੀਡੀਆ ਗੋਦੀ ਮੀਡੀਆ, ਲੋਕਲ ਮੀਡੀਆ ਨੂੰ ਕੇ ਜੀ ਮੀਡੀਆ ਦਾ ਨਾਂ ਦਿੱਤਾ, ਡਿਫਰੈਂਟ ਟਾਈਪ ਦਾ ਮੀਡੀਆ ਦੀ ਜ਼ੁਬਾਨ ਬੰਦ ਹੋ ਗਈ ਇੱਕ ਲੈਵਲ ਦੇ ਉੱਤੇ ਜਾ ਕੇ। ਜਿਹੜਾ ਬੋਲਦਾ ਚਾਹੇ ਉਹ ਨਿਊਜ਼ ਕਲਿੱਕ ਹੋਵੇ, ਜਿਹੜੇ ਵੱਖ ਵੱਖ ਹੋਣ, ਵੱਡੇ ਪੱਤਰਕਾਰ ਸਾਰਿਆਂ ਦੇ ਖਿਲਾਫ਼ ਪਰਚੇ ਨੇ ਹੋਣ ਲੱਗ ਗਏ ਨੇ, ਮਤਲਬ ਨੈਸ਼ਨਲ ਲੈਵਲ ਤੇ, ਤਾਂ ਸਾਡਾ ਵੀ ਉਹੀ ਰੁਝਾਨ ਹੈ, ਉਦੋਂ ਕੋਈ ਵੱਖਰਾ ਨਹੀਂ ਹੈ। ਪੰਜਾਬ ਦੇ ਵਿੱਚ ਪਾਰਟੀ ਆਮ ਆਦਮੀ ਹੋਵੇ ਜਾਂ ਬੀਜੇਪੀ ਹੋਵੇ ਜਾਂ ਵੱਖ ਵੱਖ ਥਾਂ ਤੇ ਕੋਈ ਹੋਰ, ਬਹੁਤਾ ਵੱਡਾ ਫਰਕ ਦਿਖਾਈ ਨਹੀਂ ਦੇ ਰਿਹਾ ਉਧਰ ਨੂੰ ਚੱਲਦਾ। ਹੁਣ ਵੀ ਜਿਹੜੀ ਮੈਂ ਵੀ ਗੱਲ ਇਹ ਸੁਣ ਰਿਹਾ ਜਿਹੜੀ ਮਲਵਿੰਦਰ ਕੰਗੋੜਾ ਦੀ, ਉਹ ਕੀ ਕਹਿ ਰਹੇ ਨੇ, ਉਹ ਕਹਿ ਰਹੇ ਨੇ ਸਾਡੇ ਚੀਫ ਮਿਨਿਸਟਰ ਨੂੰ ਡੀਫੇਮ ਕੀਤਾ, ਬਾਕੀ ਦੇ ਇਹ ਚੀਜ਼ਾਂ ਐ ਬੋਲੀਆਂ ਨੇ। ਤੇ ਹੁਣ ਚੀਫ ਮਿਨਿਸਟਰ ਦਾ ਡੀਫੇਮ ਹੋਣਾ ਇਹ ਰਾਜਦਰੋਹ ਹੋ ਗਿਆ, ਇਹ ਕੀ ਹੋ ਗਿਆ ਮਤਲਬ ਮਾਮਲਾ ਜਿਸ ਲੈਵਲ ਤੇ? ਨਾਰਮਲ ਹਾਲਾਤ 'ਚ ਪੋਲੀਟੀਕਲ ਰੈਲੀਆਂ ਦੇ ਵਿੱਚ ਵੀ, ਪੋਲੀਟੀਕਲ ਭਾਸ਼ਣਾਂ ਦੇ ਵਿੱਚ ਵੀ ਬਹੁਤ ਕੁਝ ਇੱਕ ਦੂਜੇ ਨੂੰ ਕਹਿੰਦੇ ਸੀ ਲੋਕ, ਉਹਨੂੰ ਨਾ ਨਾਰਮਲ ਚੁਟਕਲੇ ਦੀ ਤਰ੍ਹਾਂ ਹੀ ਲਿਆ ਜਾਂਦਾ ਹੁੰਦਾ ਸੀਗਾ ਕਿ ਇੱਕ ਦੂਜੇ ਨੇ ਇੱਕ ਦੂਜੇ ਨੂੰ ਕਿਹਾ ਚੱਲ ਕੋਈ ਗੱਲ ਨੀ, ਮੁਕੱਦਮੇ ਦੇ ਰਾਹ ਕੋਈ ਨੀ ਸੀ ਪੈਂਦਾ ਛੇਤੀ ਕੀਤੇ। ਹੁਣ ਹਰ ਪੋਲੀਟੀਕਲ ਗੱਲ ਤੇ ਮੁਕੱਦਮਾ ਹੋਣਾ ਸ਼ੁਰੂ ਹੋ ਗਿਆ। ਜੇ ਹਰ ਪੋਲੀਟੀਕਲ ਗੱਲ ਤੇ ਮੁਕੱਦਮਾ ਹੋਣਾ ਸ਼ੁਰੂ ਹੋ ਜਾਏਗਾ, ਜਿਹੜਾ ਕਲਚਰ ਦੇ ਵਿੱਚ ਤੁਹਾਡੇ ਹਾਸਾ ਠੱਠਾ ਹੈ, ਔਰ ਇਦੋਂ ਪਹਿਲਾਂ ਜਿਹੜੀਆਂ ਤੁਹਾਡੀਆਂ ਵਿਧਾਵਾਂ ਨੇ ਇਸ ਪੱਧਰ ਦੀਆਂ, ਉਹ ਨਕਲਚੀਆਂ ਦੀ ਹੋਵੇ, ਉਹ ਤੁਹਾਡੇ ਵੱਖ ਵੱਖ ਟਾਈਪ ਦੇ ਪਰੋਡੀ ਦੀ ਹੋਵੇ, ਅਲੱਗ ਅਲੱਗ ਕਿਸਮ ਦੇ ਜਿਹੜੇ ਕਲਾਕਾਰ ਗੱਲਾਂ ਕਰਦੇ ਸੀ ਉਹਦੀ ਹੋਵੇ। ਮੇਰੇ ਯਾਦ ਹੈ ਇੱਕ ਵਾਰ ਭੱਲੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਕਰਤੀ ਸੀ, ਉਸੇ ਤਰ੍ਹਾਂ ਮੈਂ ਆਸਾ ਸਿੰਘ ਮਸਤਾਨਾ ਨਾਲ ਜੋੜ ਕੇ ਇੱਕ ਵੱਡੇ ਅਧਿਕਾਰੀ ਨੇ ਇੱਥੇ ਸੈਕਟਰੀਏਟ 'ਚ ਉਹਨਾਂ ਦੀ ਜੋ ਕੁਟਾਈ ਕੀਤੀ ਉਹ ਵੀ ਸਭ ਦੇ ਮਤਲਬ ਸਾਹਮਣੇ ਸੀ। ਪਰ ਉਦੋਂ ਬਾਅਦ ਜਿੰਨੀਆਂ ਕੈਸਟਾਂ ਦੇ ਵਿੱਚ ਮੁੜ ਕੇ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਉਹਨਾਂ ਨੇ ਬੋਲਦੇ ਰਹੇ ਲਗਾਤਾਰ, ਤੇ ਉਹ ਦਿਖਾਈ ਦਿੱਤਾ ਕਿ ਇਹ ਕੰਮ ਐਂ ਨਹੀਂ ਚੱਲਦੇ ਹੁੰਦੇ, ਨਾ ਐਂ ਜਵਾਨਬੰਦੀ ਹੁੰਦੀ ਹੈ ਤੇ ਨਾ ਉਸ ਪੱਧਰ ਦੇ ਉੱਤੇ ਗੱਲਾਂ ਹੁੰਦੀਆਂ। ਇਸ ਲਈ ਇੱਕ ਕੰਸੈਂਸਸ ਬਣਾਉਣਾ ਪਏਗਾ।
चाहे वह अकाली दल हो कांग्रेस हो आम आदमी पार्टी या बाकी असी समाज के कहो जहां कदर कीमत सिर जड़िया ने दूजिया का मूह बंद कराने वास्ते असी सत्ता वरतनी है असी पुलिस वरतनी है असी कोई कानून के सहारे लेने ने जा असी सोसाइटी नू मोकली रखना है एक ओडे एक ओदे वाले रखना है। नॉर्मली सिखा बारे कहा जाता है कि वह अपने भी हस लेंगे ने अपने चुटकलेबाजी कर लेंगे ने इसे करके डायनेमिक कौम है पर जो तो चुटकलिया भी परचे दर्ज होने लग गए वक् वक् चीजा दर्ज होने लग गया यदा मतलब साडा छोटा पद तो साडा बौना पद दिखाई दे रहा ओवरऑल मामलों के कि मेरे बारे जो तुसी कह रहे हो मैं तुहानू कानून के जरिए रोक दूंगा मेरे को चीजा ने यह सारा बहुत नैगेटिव ट्रेंड है। हाँ एक गल ठीक है कि साढ़े सारे लोगों एक गल तो चेतन होना चाहिए बिना मतलब का किसी खिलाफ बहुत घटिया किस्म का कोई प्रचार करना कोई घटिया किस्म की पोस्ट पा देना यह तो गुरेज करना चाहिए पर इनू एदा रोल मॉडल कौन है यदा रोल मॉडल साडा पॉलिटिशियन है विधानसभा जो तुसी एक दूजे बारे कह रहे हो जो जो तुसी एक दूजे बारे नू बाकी दीयां गल्लां कर रहे हो तो जिवें बाकी दे चीफ मिनिस्टर कह रहे सी भी उत्थे भी तुसी आओगे तेरे लिए मैं कॉफी रख दूंगा ब्लैक तेरे लिए ते दूजा कहिंदा दी बोतल केरी ब्रांड दी होएगी ते परचा फिरता परचा उहदे ते भी हो सकदा है कि तुसी तां चीफ मिनिस्टर नू अज भी सुखबीर बादल ने उत्थे बैठ के कहा है वह कहिंदा रात नू शराब पी के चीफ मिनिस्टर कह दिंदा तुहानू तुसी की कर रहे हो ये भी डेफामेशन है फिर तो चीफ मिनिस्टर का है ही है जिन्हें मर्जी परचे दर्ज करो तो जोड़ा वो कह रहे मेरे मैं 30 लेके आया मेरे बारे जो चीफ मिनिस्टर ने बोले तो 30 परचे दर्ज करो जी इक्का दुक्का दूजे बारे कहते हो तुम आपस के झलना शुरू करो जो एक रोल मॉडल एक जी रूल बुक बना लो कि आह बुक है जी ए मुताबिक असं चलोंगे इदो बिना कुछ नहीं कहें किसी के मामले के फिर वो नहीं तो यह सुसायटी नीरस सुसायटी हो जाएगी किसी पर हसया नहीं करना किसी पर कार्टून नहीं बनना किसी ते ममिकरी नहीं बननी किसी ते कोई गल नहीं वो कैसा इंसानी युग असि पैदा करांगे जिदे नाल किडिया क शख्सियत ने किसी के एक पोस्ट पाउन नाल वो डीफेम हो गया किसी के एक गल कहन नाल उहदा रुतबा चला गया किसी के एक गल किरदार तुहाडा लोक तय करदे ने तुहाडे कल्ले कह रहे इल्जाम नहीं तय करदे बंदे और तुहाडे ते कोई नहीं भी लाएगा लोगों च परसैप्शन फिर भी उही चली जानी है। इन्हां चीज़ां नूं बहुत सीरीयसली लैना चाहिए कल्ले बंटी रुमाना का क्वेश्चन नहीं उन्हें 100 गल आप भी गलत कीतिया हो पहला भी हो भी पर असी समाजिक माहौल किहो जिहा सिरजना है सब तो बुनियादी क्वेश्चन यह है। आम आदमी पार्टी केवल अज नहीं कर रही यह हुण नहीं स्टार्ट होया साइबर इदों पहला तुसी लो कि सब तो पहला केजरीवाल के बारे जो कुछ किया गया उन्हां मामलों के अलका लांबा तो लैके किन्ने परचे दर्ज होए वो अदालत ने चक के परा मारे भी तुसी ये की कर रहे हो पंजाब पुलिस ने जदों कीते फिर वह तजिंदर बग्गे नूं चंडे दिल्ली तो लैन चले गए रस्ते चो खो लिया बंदा ते बाकी दीआं चीजां की कीतीआं और बार बार तुहाडे कहण ते जेकर इस लैवल दे परचे दर्ज इस लैवल दा थोड़ा जिहा ठल्ल पई सी शायद क्योंकि अदालतां चले गए इदों गरीब ते सधारण बंदे तां अदालतां च भी नहीं जा सकणगे उहनां कोल तां पैसे नहीं तां फिर समर्थ लोक ने इत्थे तां सुखबीर सिंह बादल आके SSP नाल तूं तड़ाक कर सकदे ने आके दफ्तर दे विच पावर तुहाडे कोल दिखाई दिंदी आ तुहाडे सामणे पर फिर सधारण लोगों का की बनू जो कला बेचारा इंटलैक्चुअल उत्थे बैठा अपने घर गलबात कर रहा है कार्टूनिस्ट अपने घरों कार्टून बना रहा है कोई नकल चीज या कोई गायक कोई कहानी सुना दिंदा किसी के बारे वो की करनगे जी उधर नू गल सहे दी नहीं गल पहे दी है एक म्यारां दी है जिंदगी दे म्यारां दी तुसीं कहो जी जिंदगी नू किवें देखना चाहुंदे हो किहड़े प्रिज्म चो यह बहुत गंभीर मसला पैदा हो गया हल्का मसला नहीं है यह बहुत अहम मामला है लेकिन इन टोटैलिटी भी इन्हों देखना चाहिए। सरदार जगतार सिंह जी जिस तरह सरदार हमीर सिंह जी ने यह सारा जिक्र किया है कि इन्हां च सारयां दे विच पेशेंस मुक गई है सहनशीलता दे नां ते बहुत कुछ नहीं बचा। नहीं मैं तो यह किसी एक पार्टी की गल नहीं करता यह जिहड़ी साडी रूलिंग क्लास है ना एज सच पार्टी कोई भी है वह जदों सत्ता च आउंदे है तो उदों सारयां दा एटीट्यूड सेम हुंदा इकोली इनटॉलरेंट कोई गल सुननी नहीं तो इस तरह ही केस बनाने ये कहना कोई पहला केस है नैशनल लैवल तो तुम झाती मारो पिछले 10 साल के किन्ने अपने सटारिस से केस बने की कुछ होया बंगाल च वखरा इशू है मोदी जी के खिलाफ वखरे इशू लगे है जो तो डिजिटल मीडिया आया है वह तो रोज कुछ ना कुछ उत्थे पोस्ट होता रहा है कि यह सिस्टम इन्ना इनटॉलरेंट हो गया कि हर छोटी छोटी गल से आके केस दर्ज होया करनगे। किसी जमाने के विच एक
मैगजीन निकलती सी सिर्फ कार्टून शब्द से पोलिटिकल उसे शंकर वीकली प्राइम मिनिस्टर जवाहर लाल नहरू सब तो ज्यादा इंजॉय करते देखते थे कि मैनो किवें कार्टून बना के पेश किया गया तो कमेंट भी करते होंगे किसी वेले पॉलिटिशियन इस ढंग न अप्रोच करते होंगे टाइम्स ऑफ इंडिया के कार्टून लक्ष्मण कमाल से जिन्ना क शार्प क्रिटिसिजम सियासी लोगों का कार्टून के असी लिख के या डिबेट के नहीं कर सकते लेकिन एक टॉलरेशन सी और पॉलिटिशियन इंजॉय करता सी जी तो कमेंट नहीं होता जिसका कार्टून नहीं बनता वह समझता कि मैं इररेलीवेंट हो गया जोड़े रेलीवेंट होंगे उन्होंने क्वेश्चन होगा ना हूँ मैं इस केस के गल नहीं समझ आ रही कि जहेदार बंटी तुम रिश्ता कर लिया वो शिकायत किया क्या जा रहा है कि गायक कंवर ग्रेवाल की कोई वीडियो उन्होंने टिंकर की है कि शिकायत कंवर ग्रेवाल ने की है कि मेरे ओरिजिनल वर्क को इन्होंने डिस्टॉर्ट किया ਇਹ ਪਹਿਲਾ ਰਾਈਟ ਦਾ ਕਵਰ ਗਰੇਵਾਲ ਦਾ ਸ਼ਿਕਾਇਤ ਕਰਨ ਦਾ ਕਿ ਇਹ ਐਕਸ਼ਨ ਉਹਦੀ ਸ਼ਿਕਾਇਤ ਤੇ ਹੈ ਜਾਂ ਸੈਕਟਰੀ ਸ਼ਿਕਾਇਤ ਤੇ ਹੈ ਜਿਹਦੇ ਬੰਦੇ ਨੇ ਕਮੈਂਟ ਕੀਤਾ ਗਿਆ ਉਹਦੀ ਸ਼ਿਕਾਇਤ ਤੇ ਹੈ ਸੋ ਇਹ ਬੇਸਿਕ ਇਸ਼ੂ ਹੈਗਾ ਜੇ ਕਵਰ ਗਰੇਵਾਲ ਨੇ ਸ਼ਿਕਾਇਤ ਨਹੀਂ ਕੀਤੀ ਫਿਰ ਤੁਸੀਂ ਭਾਈ ਫੜ ਕੇ ਤੁਸੀਂ ਬੰਦਾ ਕਿਵੇਂ ਅੰਦਰ ਕਰ ਰਹੇ ਹੋ ਇਹ ਤਾਂ ਜਦੋਂ ਡਿਜੀਟਲ ਮੀਡੀਆ ਦੇ ਵਿੱਚ ਜਦੋਂ ਮਰਜ਼ੀ ਅੰਦਰ ਕਰਦੇ ਹੋ ਫੜ ਕੇ ਤੁਸੀਂ ਸਾਡੇ ਬਲਵੰਤ ਸਿੰਘ ਰਾਮੂ ਵਾਲੀਆ ਹੋਰੀ ਹੁਣ चलो एक्टिव नहीं है तो जो स्टेज पर गल करते जिन्ना स्टायर इन्होंने स्पीच के मतलब रौनक लग जाती जो कुछ गल करते होंगे कि सिस्टम इन्ना इनटॉलरेंट है कि कोई गल सुन तैयार ही नहीं भगवंत मान खुद इन्हों अपन पुरानी वीडियो चक लो ये स्टायरिस्ट है प्रोफेशन तो इन्हें स्टायर करना और सियासी स्टायर जिन्होंने इन्होंने किए इस जनरेशन के सब तो पापूलर स्टायर से पंजाब के इन्हों चको बाकी छोड़ो तुम सारिया पिछलिया मतलब पिछली सारी गल जी मैं कह रहा वो कोई मीनिंग नहीं जी आप भगवंत मान की अपन वीडियो चक लीए कि वह खुद की कहें कमेंट कमेंट्री करते रहे सो यह टॉलरेशन की जी लिमिट है जो इन्होंने अपनी सरकार के लिमिट खत्म हो रही है मेरा ख्याल है इन्हों गौर करना चाहिए कि इन्हों का प्रोफेशन से इन्होंने तो सगो एनकरेज करना चाहिए कि जिनों वो तो लोग कमेंट करके इन्होंने दस सकन कि तुहाडी सरकार इस ढंग नाल चल रही है पाकिस्तान दे विच जो आलमोस्ट मीडिया ते सेंसरशिप सी उन्होंने एक सेफ्टी फॉल रखा सीगा उसी उन्होंने थिएटर जिन्ना सटायर पंजाबी थिएटर लाहौर दे विच सी वो उस जमाने कितने नहीं सी वैसे उत्थे डिक्टेटरशिप सी सो ये सिस्टम दे सेफ्टी वाल्व होंगे है जिहड़ी ये चीज़ां होंगे जो तुम सेफ्टी वाल्व बंद कर दोगे ना वो फिर वह पटाके ही पाएगा अल्टीमेटली सो ये रूलिंग क्लासेज नूं ये ध्यान रखना चाहिए हाँ बिल्कुल जदों मुख्यमंत्री साहब जे अपने जॉनर दे विच किसी ने खुल के आना तो आन देन उहदे विच तां उहनां नूं होर ईजी हुंदा जाके खेडना उस खेत्र च खेडण लई तां उह जाणे जांदे आ तुसीं कंवर ग्रेवाल की गल कर रहे सीगे उहनां दी सफाई आई हुई है उन्होंने ये कहा कि जिहड़ी ये वीडियो आ ये फेक आ इसनों एडिट किया गया मेरे शो की एक वीडियो वायरल की जा रही है जिस विच किसी होर की आवाज़ भर के मुख्यमंत्री बारे कुछ अपमानजनक गल्लां कहीयां ये चंगी गल नहीं है सानू मुख्यमंत्री जिन्हां नूं कुदरत ने वड्डा अहुदा बख्शिया है उन्हां दे माण सन्मान दे खिलाफ नहीं जाना चाहीदा ये कंवर ग्रेवाल की सफाई सी उन्हें शिकायत की है कि नहीं गल अरेस्ट दी है कि जिहड़ी अरेस्ट है उन्होंने शिकायत हुई है ये तो ठीक है उन्होंने क्लीयर करती गल ये वखरा इशू है कि अगे ये अगला स्टैप होंगे कि उन्होंने शिकायत की जी शिकायत की बेसिस से जहेदार बंटी अरैसट हो मेरा इशू इन्ना क्या हाँ तुम ठीक कह रहे हो कि उन्होंने की है कि नहीं क्योंकि उन्होंने एक कंटेंट उन्हों गलत रंगत च पेश किया गया पर जेदे बारे किया गया मुख्यमंत्री ने आप इनिशिएट किया भी देखने वाली गल होगी कि मुख्यमंत्री ने कहा ਜਾਂ ਕੇਜਰੀਵਾਲ ਨੇ ਕਿਹਾ ਕਿ ਇਹ ਜਿਹੜਾ ਮਾਮਲਾ ਹੈ ਜਾਂ ਆਮ ਆਦਮੀ ਪਾਰਟੀ ਨੇ ਇਹ ਐਫ ਆਈ ਆਰ ਦੇ ਵਿੱਚ ਲਈ ਸ਼ਿਕਾਇਤ ਕੀਤੀ ਹੈ ਇਹ ਸਵਾਲ ਕਾਫੀ ਅਹਿਮ ਆ ਥੋੜੀ ਦੇਰ ਤੱਕ ਇਹ ਚੀਜ਼ਾਂ ਕਲੀਅਰ ਹੋਣਗੀਆਂ ਸੁਖਬੀਰ ਸਿੰਘ ਬਾਦਲ ਲੜਾਈ ਲੜ ਰਹੇ ਨੇ ਉੱਤੇ ਹੁਣ ਪੰਜਾਬ ਦੀ ਪੋਲੀਟਿਕਸ ਇਹਨਾਂ ਦਿਸ਼ਾਵਾਂ 'ਚ ਜਾ ਰਹੀ ਆ
ਨੀ ਚਲਾ ਕੇ ਤੱਕਣ ਦੀ ਲੋੜ ਆ ਕਿ ਅਸੀਂ ਹੋਰ ਕਿੱਥੇ ਤੱਕ ਪਹੁੰਚਣਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਥੈਂਕ ਯੂ, ਸ਼ੁਕਰੀਆ ਜੀ।